एल्कोहल कंजम्पशन इज इंजूरियस टू हेल्थ। शराब पीना सेहत लिए हानिकारक है। मैं पास में जाना सी वीरे, पास में जाना सी। दो मिनट वास्ते पुड़ते रोक लेंगे, मच्छियों नूं आटा भी पाउणा। एक मिनट च आ गया। एवें स्कूटर चक लिया अज, गड्डी लिआउंदा तां वधिया सी। की ना अपना भाई, चलो कोई नहीं, मैं पटवारी जसपाल सिंह। Myself जसपाल सिंह। चिट्ठी आई है जसपाल। सत श्री अंकल जी। सत श्री अकाल बेटा। जसपाल पुत, तेरी चिट्ठी आई है, ले साइन कर दे इत्थे। हाँ जी। ਕਾਦੀ ਚਿੱਠੀ ਆ ਜਸਪਾਲ? ਤੇਰਾ ਪੁੱਤ ਕਾਨੂੰ ਕੋ ਲੱਗ ਗਿਆ ਅੰਮੀ। ਮੈਂ ਸੱਦ ਕੇ ਬੇਬੇ ਵੀਰਾ ਕਾਨੂੰ ਕੋ ਲੱਗ ਗਿਆ। ਤਾਂ ਖੁਸ਼ੀ ਦੀ ਗੱਲ ਹੈ। ਉਹ ਸ਼ਾਬਾਸ਼ ਹੈ ਮੁੰਡਿਆ, ਸ਼ਾਬਾਸ਼। ਉਹ ਜਿਉਂਦਾ ਰਹਿ ਪੁੱਤਰਾ, ਆ ਤਾਂ ਤੂੰ ਕਮਾਲ ਹੀ ਕਰਤੀ। ਬੇਬੇ, ਤੇਰਾ ਪੋਤਾ ਕਾਨੂੰ ਕੋ ਲੱਗ ਗਿਆ। ਕਾਨੂੰ ਕੋ? ਅੱਛਾ,
ਜਿਉਂਦਾ ਰਹਿ ਪੁੱਤ ਕਦੇ ਰੱਬ ਪਟਵਾਰੀ ਵੀ ਲਾਊਗਾ ਓ ਬੀਜੀ ਕਾਨੂੰਗੋ ਦਾ ਉਹਦਾ ਪਟਵਾਰੀ ਤੋਂ ਉੱਚਾ ਹੁੰਦਾ ਅੱਛਾ ਹਾਂ ਕਾਨੂੰਗੋ ਦਾ ਉਹਦਾ ਪਟਵਾਰੀ ਤੇ ਵੀ ਉੱਚਾ ਹੁੰਦਾ ਆਹੋ ਬੇਬੇ ਪੰਜ ਪਟਵਾਰੀ ਥੱਲੇ ਹੁੰਦੇ ਨੇ ਕਾਨੂੰਗੋ ਦੇ ਪੰਜ ਓ ਸ਼ਾਬਾਸ਼ ਮੁੰਡਿਆ ਆ ਸਰਦਾਰੀ ਕੰਮ ਕਰਤੀ ਆ ਤਾਂ ਰੱਬ ਨੇ ਸਾਡੀ ਸੁਣ ਲਈ ਜਾ ਨਿੰਮੀ ਅੰਦਰ ਗੁੜ ਲੈ ਕੇ ਆ ਜੀ ਹੁਣੇ ਲੈ ਕੇ ਆਈ ਆਪਾਂ ਵੀ ਜੀ ਲੱਡੂ ਲੁੱਡੂ ਬਣਵਾਈਏ ਸਾਰੇ ਭਾਈਚਾਰੇ ਚ ਵੰਡਣੇ ਆ ਥੱਲੇ ਭਾਈਚਾਰੇ ਚ ਪੂਰੇ ਪਿੰਡ ਚ ਵੰਡਾਂਗੇ ਭੈਣ ਜੀ ਨਹੀਂ ਤੂੰ ਪਿੰਡ ਚ ਵੰਡ ਲਈ ਵੀਰੇ ਆਪਣੀ ਪਹਿਲੀ ਤਨਖਾਹ ਨਾ ਮੇਰੇ ਹੱਥ ਤੇ ਧਰ ਦੇ ਮੈਂ ਜੁੱਤੀਆਂ ਪਰਾਂਦੇ ਸਾਰੇ ਪਟਿਆਲਾ ਖਰੀਦਣਾ ਹੋ ਮੈਂ ਕਾਨੂੰਗੋ ਬਣਿਆ ਮੁੱਖ ਮੰਤਰੀ ਨਹੀਂ ਲੈ ਮੂੰਹ ਮਿੱਠਾ ਕਰ ਮੂੰਹ ਮਿੱਠਾ ਕਰ ਜਿਉਂਦਾ ਰਹਿ ਪੁੱਤ बारह हजार तनखा है महीने की हो रहा बाप थले उतर के आ जाए मेरी एक गल पल्ले बन ला जसपाल घर दे तां कहिंदे ही हुंदे ने कि विआह करा ला कबीलदारियां च पै जा पर ना आपां दो चार साल हजे इह जे भंबल भूसे च पैना ही नहीं गर्मियां की छुट्टियां च कुल्लू मनाली सियालां च राजस्थान पक्का जाया करना आपां तेरे खर्चे ते शाबाश नहीं तेनू रिश्ता मैं कराऊंगी ते कराऊंगी भी आपदे पेक्यां तो मेरे पेके ना बीही चो मेरी एक भतीजी लगती है बड़ी सोहनी सुनखी कुड़ी है उच्ची लम्मी परियां वर्गी जड़ी देखिया भुख लैंदी है आ तो तू लख रुपए की गल करती ताई यही गल इन हूं तक मैं समझाई जाता सी कि ऊं भी कुदरत का असूल है गृहस्थी का हरेक बंद वसाणी पैंदी है हूं खंगूरे ना मार ये तो भाई छड़िया के काम ने आप कबीलदार बंदे हैं बड़ा सियाना मुंडा वे तो है केड़ा पिंडा तेरा मेरा चंबाली जी ले मेरे पेके तरखेड़ी है ले फिर तो तू घर का जवाक निकलिया समझा आए नु देख पुत सुख नाल सोहनिया सुनखिया ते पढ़िया लिखिया कुड़िया मुड़ मुड़ के नहीं मिलदिया यकीन रखी ले ताई तेरे ते ही तो यकीन है यकीन है हाँ जी हाँ जी बाकी जिवें थोनू दोवें सियाणियां नू ठीक लगता जी पर ताई मैं तां इह कहिंदा सी एक बार मड़ी झाती मरा दिंदी ले इह तां गल ही कोई नहीं पुत मैं कल ही ना पटियाले बाजार च बहाने ना बुला लू कुड़ी नू तू उत्थे झाती मार ली जी ਜਦੋਂ ਮੁੰਡੇ ਨੂੰ ਸ਼ਗਨ ਪਊ ਮੈਂ ਭੰਗੜਾ ਸਭ ਤੋਂ ਪਹਿਲਾਂ ਪਾਉਂਗਾ ਲੱਗਦਾ ਨਹੀਂ ਪੈਂਦਾ ਭੰਗੜਾ ਕਿ ਸ਼ਗਨ ਤੂੰ ਚੁੱਪ ਕਰ ਬੇ ਹੈ ਚੁੱਪ ਨਹੀਂ ਕਰ ਹੁੰਦਾ ਤੇ ਥਾ ਬੇ ਪੁੱਤ ਆ ਤੇਰੇ ਤਾਏ ਨੂੰ ਬਾਲੀ ਪੜੀ ਬਿਮਾਰੀ ਆ ਖੰਗ ਤੇ ਛਿੱਕਾ ਇਕੱਠੀਆਂ ਛੱਡਦੀਆਂ ਇਹਨੂੰ ਹਾਂਜੀ ਸਖਤ ਲੋੜ ਆ ਦਵਾਈ ਦੀ ਤਾਂ ਸਨੀ ਜੀ ਸਾਡੇ ਨਾਲ 1960 ਕੁ ਵੇਲੇ ਦਾ ਸਾਈਕਲ ਹੋਣਾ ਅੱਛਾ ਚੱਲਦਾ ਤਾਂ ਨਹੀਂ ਹੈ ਪਰ ਉਹਦਾ ਵੀ ਸਟੈਂਡ ਆ ਪੁੱਤ ਜਿਹੋ ਜੀ ਤੇਰੀ ਤਾਈ ਨੇ ਕੁੜੀ ਦੱਸੀ ਹੈ ਨਾ ਉਦੋਂ ਵੀ ਦੋ ਰੱਤੀਆਂ ਸੋਹਣੀ ਤੇ ਸਿਆਣੀ ਹੈ ਨਾਲੇ ਤੇਰੀ ਤਾਈ ਤੋਂ ਵਧੀਆ ਤਾਂ ਕੁੜੀ ਕੋਈ ਲੱਭ ਵੀ ਨਹੀਂ ਸਕਦਾ ਨਾ ਲੈ ਆ ਆ ਗਈ ਕੁੜੀ ਸਕੂਟਰੀ ਵਾਲੀ ਹੈ ਭੈਣ ਜੀ ਵੇਖੀ ਜੇ ਸੱਚ ਦੱਸਾਂ ਨਾ ਤੂੰ ਤਾਂ ਮੇਰਾ ਸਾਰਾ ਫਿਕਰ ਹੀ ਲਾਤਾ ਦੇਖੋ ਭੈਣ ਜੀ ਜੇ ਤੁਸੀਂ ਉੱਤਾ ਨਾ ਚੱਕਦੇ ਤਾਂ ਇਹਨੇ ਤਾਂ ਦੋ ਚਾਰ ਸਾਲ ਉਈ ਲਗਾ ਦੇਣੇ ਸੀ ਦੇਖ ਭਾਈ ਊਟ ਤਾਂ ਅੜਾਂਦੇ ਹੀ ਲੱਦੀ ਦੇ ਹੈ ਵੀਰੇ ਹੁਣ ਤਾਂ ਤੂੰ ਪਹਿਲੀਆਂ ਦੋ ਤਿੰਨ ਖਾਵਾ ਮੇਰੇ ਹੱਥ ਤੇ ਧਰਦੀ
मैं बहुत कुछ खरीदना ब्याह वास्ते। तेनू हुणे ना देदा मैं तनखाह। गल्ला कर दिया ताई जी। वीरा तां अंदर मैनू कहिंदा सी मैनू कुड़ी जमा पसंद नहीं। हां वे ओ नहीं ताई जी, तां एवें मार दिया जी। कुड़ी तां बहुत पसंद आ जी। हट जी, एवें ना मुंडे नूं तंग करी जा। ना कश्मीरो, ए तां न्याणे ते, तू तां स्याणी ब्याणी थी। तू जसपाल दे मूहरे कुड़ी खड़ी करती। कानू चाची, मूहरे कानू खड़ी करती? मैं तां दूर तों दिखाई सी। ए बड़ी चंगी गल कीती है, मारती है गल्लां। ओ बीजी, हुण जमाना बहुत बदल गया। अजकल तां मुंडे कुड़ी नूं सामने बिठा के कह दिंदे ने वी दस पुछ लो जो कुछ पुछणा तुसीं। ओ तां भाई आए सी वी सुख नाल घर चंगा, ते कुड़ी सरकारी नौकरी करदी है, ते ओ चाहुंदे सी वी मुंडा वी सरकारी नौकरी ते लग्गिया होवे। मैं कहा वी आ गल ठीक है। भाभी जी, बालियां गल्लां मारन दा तां फायदा कोई नहीं। साडे वल्लों तां हां समझ, ते तुसीं गाहां गल तोरो। क्यों भाई? ठीक है छोटे, कर फिर भाभी जो कुछ कर। तुसीं बेफिक्र हो जाओ, मैं जाना ते मेरा कम जाणा। कुड़ी तां बाली सोहणी है। सोहणी, इहदा तां मैनूं नां वी बहुत सोहणा लग्गिआ, हरमन। ਉਹ ਤਾਂ ਜੀ ਸੁੱਖ ਨਾਲ ਸਾਡੀ ਧੀ ਘਰ ਦਾ ਸਾਰਾ ਕੰਮ ਜਾਣਦੀ ਹੈ। ਸੱਚੀ ਗੱਲ ਹੈ ਬਈ। ਜਸਪਾਲ, ਘਰ ਦਾ ਸਾਰਾ ਕੰਮ ਤਾਂ ਰੱਜੂ ਵੀ ਕਰ ਲੈਂਦੀ ਹੈ, ਉਹ ਨਹੀਂ ਠੀਕ? ਆਹੋ, ਤੇਰੇ ਵਾਸਤੇ ਉਹ ਦੇਖ ਲੈਂਦੇ ਹਾਂ। ਚੱਲ ਭੈਣ ਜੀ, ਕੰਮ ਕਰ ਬਿਨਾਂ ਤਾਂ ਸਰ ਜਾਂਦਾ ਹੈ, ਬਸ ਧੀ ਪੁੱਤ ਪਰਿਵਾਰ 'ਚ ਰਚਣ ਵੇਚਣ ਵਾਲਾ ਹੋਵੇ। ਤੁਸੀਂ ਫਿਕਰ ਨਾ ਕਰੋ ਭੈਣ ਜੀ, ਸਾਡੀ ਧੀ ਦਾ ਸੁਭਾਅ ਤਾਂ ਬਹੁਤ ਹੀ ਸਹਿਜ ਹੈ। ਕਿੰਨੀ ਸਟੱਡੀ ਕੀਤੀ ਹੈ ਤੁਸੀਂ? ਜੀ ਮੈਂ ਬੀਏ ਬੀਐਡ। ਲੈ ਦੱਸ ਬੀਬਾ, ਜੇ ਦੋਨੇ ਜੀ ਸਰਕਾਰੀ ਨੌਕਰੀ ਤੇ ਹੋਣ ਨਾ, ਬੰਦਾ ਤਾਂ ਭਾਵੇਂ ਜਹਾਜ਼ ਖਰੀਦ ਲੈ। ਹੋਰ ਭਾਈ ਕਾਕਾ ਜੀ, ਗੁੱਡੀ ਤੋਂ ਬਿਨਾਂ ਕਿੰਨੇ ਭੈਣ ਭਰਾ ਹੋ ਤੁਸੀਂ? ਬਸ ਜੀ, ਯਾਰ ਦੋਸਤ ਵੀ ਭਾਈਆਂ ਵਰਗੇ ਹੀ ਹੁੰਦੇ ਆ ਜੀ। ਅੱਛਾ ਅੱਛਾ, ਮੈਂ ਇਕੱਲਾ ਹੀ ਭਰਾ ਜੀ। ਇੱਥੇ ਰੱਖਿਆ ਸੀ ਤੈਨੂੰ, ਇੱਥੇ ਨਾਲੇ ਮੇਰੇ ਬੂਟ ਪਾਈ ਫਿਰਦਾ। ਮੈਂ ਬਕਵਾਸ ਨਾ ਕਰ, ਮੇਰੇ ਆ। ਹੋਰ ਸਰਦਾਰ ਸਾਹਿਬ, ਖੇਤੀਬਾੜੀ ਆਪ ਹੀ ਕਰਦੇ ਹੋ ਜਾਂ ਠੇਕੇ ਠੁਕੇ ਦਿੱਤੀ ਹੋਈ ਹੈ? ਨਹੀਂ ਜੀ, ਨਹੀਂ ਠੇਕੇ ਤੇ ਨਹੀਂ, ਆਪਾਂ ਆਪ ਹੀ ਕਰਦੇ ਹਾਂ। ਕਿੰਨੇ ਕੁ ਜ਼ਮੀਨ ਹੈ ਜੀ ਆਪਣੇ ਕੋਲੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਬਾਪੂ ਜੀ ਹੋਰਾਂ ਕੋਲ 60 ਕਿੱਲੇ ਜ਼ਮੀਨ ਸੀ, ਸਾਨੂੰ ਦੋਵਾਂ ਭਰਾਵਾਂ ਨੂੰ 30-30 ਕਿੱਲੇ ਆਉਂਦੀ ਹੈ। ਬਹੁਤ ਚੰਗੀ ਗੱਲ ਜੀ, ਮੇਰਾ ਰੱਬ ਜੀ। ਬੀਬਾ ਦੇ ਬਾਪੂ ਜੀ ਨਹੀਂ ਦਿੰਦੇ? ਉਹ ਬਾਈ ਜੀ ਇੱਥੇ ਪਿੰਡ ਹੀ ਗਏ ਨੇ ਜੀ, ਬਸ ਉਹਨੂੰ ਕੰਮ ਸੀ ਜੀ, ਤਾਂ ਚਲੇ ਗਏ। ਆਪਾਂ ਬੁਲਾ ਲੈਣੇ ਹੁਣੇ ਲਸ਼ੇਰਾ। ਹਾਂਜੀ ਚਾਚਾ ਜੀ। ਜਾਂ ਪੁੱਤ ਆਪਣੇ ਬਾਪੂ ਨੂੰ ਬੁਲਾ ਕੇ ਲੈ ਪਿੰਡ ਤੋਂ। ਠੀਕ ਹੈ ਜੀ। ਉਹ ਵਰਿਆਮ ਉਹਨਾਂ ਦੀ ਨਾ ਜ਼ਮੀਨ ਦੀ ਮਿਣਤੀ ਚੱਲਦੀ ਹੈ। ਠੀਕ ਹੈ ਜੀ। ਉੱਥੇ ਭਰਪੂਰ ਸਿੰਘ ਪਟਵਾਰੀ ਕੋਲੇ ਹੋਣਗੇ ਜੀ। ਹਾਂ, ਬਸ ਆ ਜਾਂਦੇ ਨੇ ਜੀ ਹੁਣੇ। ਵੈਸੇ ਅੰਗਰੇਜ਼ੀ ਸ਼ਰਾਬ ਦਾ ਮੇਲ ਤਾਂ ਸੋਡੇ ਨਾਲ ਹੀ ਹੁੰਦਾ, ਆਪਾਂ ਇੱਥੇ ਮੋਟਰ ਦੇ ਪਾਣੀ ਨਾਲ ਹੀ ਪੀ ਜਾਂਦੇ ਹਾਂ। ਚਲੋ ਕੋਈ ਨਹੀਂ, ਸੋਡਾ ਨਾ ਸਹੀ, ਘੱਟੋ ਘੱਟ ਗੰਢੇ ਦਾ ਚੀਰ ਲੈਂਦੇ। ਆ ਗੱਠਿਆਂ ਦੀ ਬੋਰੀ ਤੁਹਾਡੀ ਗੱਡੀ 'ਚ ਰਖਾਤੀ ਪਟਵਾਰੀ ਸਾਹਿਬ, ਹੁਣ 2 ਮਹੀਨੇ ਆਰਾਮ ਕਰਿਓ। ਆਰਾਮ ਕਰਨ ਨੂੰ ਗੰਢਿਆਂ ਨੇ ਕਿਹੜਾ ਮੈਨੂੰ ਪੱਖਾ ਚੱਲਣਾ? ਅੱਗੇ ਮੈਂ ਸੋਚੀ ਜਾਂਦਾ ਸੀ ਆ ਚੱਕੇ ਕਿਹੜੇ ਆ ਗਏ ਨਵੇਂ ਹੋਰੂ ਜੇ। ਸੱਚੀ ਗੱਲ ਦੱਸਾਂ, ਇਹ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਿਰਫ 3 ਬੰਦਿਆਂ ਕੋਲ ਹੀ ਹੈ
ਹਾਂ ਇੱਕ ਤਾਂ ਐਸਡੀਐਮ ਸਾਹਿਬ ਹਾਂ ਇੱਕ ਆਰ ਕੇ ਮਿੱਤਲ ਬਾਣੀਆਂ ਤੇ ਤੀਜੇ ਪਟਵਾਰੀ ਭਰਪੂਰ ਸਿੰਘ ਖੁਦ ਕਮਾਲ ਆ ਰਹੀ ਲਿਸ਼ਕਦੇ ਬਹੁਤ ਆ ਪੂਰੇ 15,000 ਦੇ ਆਏ ਆ ਅਲਾਈ ਵੀਲ ਕਹਿੰਦੇ ਇਹਨਾਂ ਨੂੰ ਪਟਵਾਰੀ ਸਾਹਿਬ ਜੀ ਹਾਂਜੀ ਆਜੋ ਕਰ ਦੋ ਜੀ ਮਿਣਤੀ ਸਾਨੂੰ ਕਰ ਦੋ ਜੀ ਵਿਹਲੇ ਲੈ ਕਮਾਲ ਕਰਦਾ ਮੁੰਡਿਆ ਤੂੰ ਉਹ ਜੱਟਾਂ ਨੂੰ ਵਿਹਲੇ ਕਰਕੇ ਪਟਵਾਰੀਆਂ ਨੇ ਭੁੱਖੇ ਮਰਨਾ ਹੈ ਮੇਰਾ ਮਤਲਬ ਵੀ ਘਰੇ ਚੱਲਦੇ ਜੀ ਇੱਥੋਂ ਕੰਮ ਨਿਬੇੜ ਕੇ ਉੱਥੇ ਕੀਤਾ ਜੀ ਤੁਹਾਡੇ ਸੇਵਾ ਪਾਣੀ ਦਾ ਇੰਤਜ਼ਾਮ ਉੱਥੇ ਕੀਤਾ ਚੱਲ ਆਉਣਾ ਦੇਖਦਾ ਕਿਹੜਾ ਇੰਤਜ਼ਾਮ ਕੀਤਾ ਤੂੰ ਆਜੋ ਮਹਾਰਾਜ ਆਜੋ ਮਾੜਾ ਜਿਹਾ ਹਿੰਮਤ ਕਰੋ ਦੇਖਦੇ ਕਿਹੋ ਜਿਹੀ ਸੇਵਾ ਕਰਦਾ ਅੱਜ ਲਿਆ ਵੀ ਮੁੰਡਿਆ ਪੁਆ ਕਮੀਜ਼ ਹੁਣੇ ਪਾਉਂਦਾ ਜੀ ਆਸਮਾਨ ਵੀ ਚੱਕ ਲਈ ਹੁਣੇ ਚੱਕਦਾ ਜੀ ਚੱਲ ਬਾਈ ਉਹ ਯਾਰ ਥੋੜਾ ਖੱਬੇ ਕਰ ਲਾ ਐ ਤਾਂ ਬੱਟ ਟੇਢੀ ਹੋ ਜੂ ਹੱਦ ਹੋ ਗਈ ਤੇਰੀ ਆ ਫੜੋ ਨਕਸ਼ਾ ਇਕੱਠੀ ਕਰ ਲਿਆ ਜਰੀਬ ਇਕੱਠੀ ਕਰ ਓਏ ਫੜਾ ਓਏ ਇਧਰ ਪਟਵਾਰੀ ਸਾਹਿਬ ਹੁਣ ਕੀ ਹੋ ਗਿਆ ਜੀ ਓਏ ਹੁਣ ਨੂੰ ਰਹਿ ਕੀ ਗਿਆ ਤੈਨੂੰ ਤਾਂ ਭਾਵੇਂ ਇਸ ਗੱਲ ਨਾਲ ਕੱਲੀ ਕਰਮ ਦਾ ਫਰਕ ਪੈਂਦਾ ਹੋਵੇ ਪਰ ਤੇਰੇ ਪੋਤੇ ਨੂੰ ਤਾਂ ਪੂਰੇ ਵਿੱਗੇ ਦਾ ਫਰਕ ਪਊ ਓਏ ਤੂੰ ਪਟਵਾਰੀ ਨੂੰ ਯਾਰ ਕਹਤਾ ਓਏ ਤੂੰ ਪਟਵਾਰੀ ਦੇ ਨਾਲ ਪੜਦਾ ਰਹੇ ਓਏ ਨਾਲੇ ਮੇਰੇ ਵਰਗੇ ਪਟਵਾਰੀ ਐਸੇ ਵੈਸੇ ਦੇ ਯਾਰ ਨਹੀਂ ਹੁੰਦੇ ਸਿਰਫ ਪੈਸਿਆਂ ਦੇ ਯਾਰ ਹੁੰਦੇ ਆ ਪੈਸਿਆਂ ਦੇ ਜਾਂ ਭੱਜ ਇੱਥੋਂ ਨਾਲੇ ਬਾਬੇ ਨੂੰ ਤਾਂ ਕੜਾਹੀ ਦੇ ਕੇ ਮਨਾ ਲਓਗੇ ਪਟਵਾਰੀ ਨਹੀਂ ਮੰਨਦਾ ਡੈਡੀ ਜੀ ਘਰ ਮੁੰਡੇ ਵਾਲੇ ਆ ਗਏ ਚੱਲਦੇ ਆ ਪੁੱਤ ਤੂੰ ਆ ਚੱਲ ਸਕੂਟਰ ਕੋਲ ਚੰਗਾ ਪਟਵਾਰੀ ਸਾਹਿਬ ਮੈਨੂੰ ਛੁੱਟੀ ਦਿਓ ਫਿਰ ਘਰੇ ਨਾ ਉਹ ਗੁੱਡੀ ਨੂੰ ਦੇਖਣ ਵਾਲੇ ਆਏ ਹੋਏ ਆ ਮੁੰਡਾ ਤੁਹਾਡੇ ਮਹਿਕਮੇ ਦਾ ਹੀ ਹੈ ਕਾਨੂੰ ਕੋਲ ਲੱਗਾ ਹੋਇਆ ਪਟਵਾਰੀ ਤੂੰ ਤਾਂ ਹੀ ਹੁੰਦਾ ਕਹਿੰਦੇ ਉਹ ਪ੍ਰਾਪਰ ਕਿਹੜੇ ਹੁੰਦੇ ਆ ਜੀ ਜਦੋਂ ਕੋਈ ਅੰਬਾਂ ਦੀ ਪੇਟੀ ਦੇ ਕੇ ਜਾਂਦਾ ਨਾ ਤਾਂ ਉਹ ਪਟਵਾਰੀ ਦੀ ਮਰਜ਼ੀ ਹੁੰਦੀ ਹੈ ਵੀ ਉਹਦੇ ਚੋਂ ਕਾਨੂੰਗੋ ਨੂੰ ਇੱਕ ਅੰਬ ਦੇਣਾ ਜਾਂ ਦੋ ਨਾਲੇ ਕਾਨੂੰਗੋ ਨੂੰ ਤਾਂ ਕੋਲੇ ਖੜੇ ਨੂੰ ਕਹਿੰਦੇ ਵੀ ਤੂੰ ਇੱਥੇ ਅੰਬ ਲੈਣਾ ਆ ਆਫਸਰੀ ਤਾਂ ਆਫਸਰੀ ਹੁੰਦੀ ਹੈ ਜੀ ਆਹੋ ਆਫਸਰੀ ਤਾਂ ਆਫਸਰੀ ਹੁੰਦੀ ਹੈ ਮੈਂ ਕਿਹੜਾ ਕਹਿੰਦਾ ਆਫਸਰੀ ਭਲਵਾਨੀ ਹੁੰਦੀ ਹੈ ਕੱਲੀ ਤਨਖਾਹ ਨਾਲ ਤਾਂ ਮੇਰੇ ਵਰਗੇ ਕਾਬਲ ਅਫਸਰ ਦੀ ਗੱਡੀ ਦਾ ਤੇਲ ਨਹੀਂ ਪੂਰਾ ਹੁੰਦਾ ਉੱਪਰਲੀ ਕਮਾਈ ਨਾਲ ਹੁੰਦੀ ਹੈ ਅਫਸਰੀ ਉੱਪਰਲੀ ਕਮਾਈ ਨਾਲ ਤੁਸੀਂ ਨੇੜੇ ਹੋ ਕੇ ਮੇਰੀ ਗੱਡੀ ਦੇ ਟਾਇਰ ਦਾ ਦੇਖੋ ਪਏ ਆ ਨਾ ਦਾਰੇ ਭਲਵਾਨ ਦੇ ਪੱਟ ਅਰਗੇ ਇੰਨੀ ਕੁ ਗੁੱਡੀ ਇੱਕ ਵੀ ਗੁੱਡੀ ਘਸਣ ਨਹੀਂ ਦੇਈਦੀ ਜਦੋਂ ਗੁੱਡੀ ਘਸਦੀ ਹੈ ਨਾਲ ਦੀ ਨਾਲ ਨਵੇਂ ਟਾਇਰ ਪਵਾ ਲੈਣਾ ਤੁਸੀਂ ਜਾ ਕੇ ਪੈਰ ਤਾਂ ਦੇਖੋ ਗੱਡੀ ਦੇ ਟਾਇਰਾਂ ਦੀ ਮੇਰੀ ਗੱਡੀ ਤਾਂ ਗੋਹੇ ਤੋਂ ਦੀ ਲੰਘ ਜੇ ਉਹਦਾ ਮੁੱਲ ਵੱਧ ਪੈ ਜਾਂਦਾ ਐਂ ਗੋਹੇ ਨੂੰ ਸਵੈਟਰ ਵਾਂਗੂ ਬੁਣ ਜਾਂਦੀ ਹੈ ਉਹ ਪਟਵਾਰੀਆਂ ਦੀ ਕੋਈ ਰੀਸ ਨਹੀਂ ਕਰ ਸਕਦਾ ਪਟਵਾਰੀ ਤਾਂ ਮੱਝ ਦੇ ਥਾਪੀ ਮਾਰ ਦੇਣ 2 ਕਿਲੋ ਦੁੱਧ ਤੇ 5 ਕਿਲੋ ਗੋਹਾ ਵੱਧ ਦਿੰਦੀ ਹੈ ਮਹਾਰਾਜ ਕੁੜੀ ਤੁਹਾਡੀ ਪੜ੍ਹੀ ਲਿਖੀ ਹੈ ਸਰਕਾਰੀ ਨੌਕਰੀ ਕਰਦੀ ਹੈ ਮੁੰਡਾ ਟਣਕਾ ਕੇ ਲੱਭਿਓ ਭਾਵੇਂ ਮੇਰੇ ਵਰਗਾ ਕੋਈ 5-10 ਸਾਲ ਵੱਡਾ ਹੀ ਲੱਭ ਲਿਓ ਬਾਕੀ ਸਿਆਣੇ ਬੰਦੇ ਦਾ ਤਾਂ ਸਮਝਾਉਣਾ ਫਰਜ਼ ਹੁੰਦਾ ਜੀ ਮੈਂ ਤੁਹਾਨੂੰ ਇਸ਼ਾਰਾ ਕਰ ਦਿੱਤਾ ਬਾਕੀ ਉਮੀਦ ਕਰਦਾ ਵੀ ਤੁਸੀਂ ਸਮਝ ਹੀ ਗਏ ਹੋਵੋਗੇ ਰੋਕਲਾ ਰੋਕਲਾ ਉਹ ਬਿੱਲੇ ਹਾਂਜੀ ਡੈਡੀ ਜੀ ਆ ਬਰਾਉਣੇ ਦੀ ਗੱਡੀ ਹੈ ਹਾਂਜੀ ਹਾਂਜੀ ਲੈ ਟਾਇਰ ਜਮਾਂ ਹੀ ਬੋਤੇ ਉਹ ਇਹਦੀ ਤਾਂ ਸਾਲੀ ਦੀ ਪੈੜੀ ਨਹੀਂ ਚੱਜਦੀ ਪਈ ਗੋਹਾ ਵੀ ਕੀ ਸੋਚਦਾ ਹੂ ਮੇਰੇ ਨਾਲ ਕੀ ਬਣੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਹਾਂਜੀ ਬਸ ਕਿਰਪਾ ਜੀ ਰੱਬ ਦੀ ਉਹ ਆ ਜਾਂਦੇ ਬੂਟ ਤਾਂ ਮੈਂ ਲੈ ਕੇ ਰਹੂੰਗਾ ਲਓ ਆ ਗਏ ਬਾਈ ਜੀ ਬਾਈ ਆਪਣੇ ਹਰਮਨ ਲਈ ਰਿਸ਼ਤਾ ਲੈ ਕੇ ਆਏ ਸਤਿ ਸ਼੍ਰੀ ਅਕਾਲ ਜੀ ਇਹ ਸਰਦਾਰ ਸਾਹਿਬ ਨੇ ਸਤਿ ਸ਼੍ਰੀ ਅਕਾਲ ਇਹ ਚਾਚਾ ਜੀ ਤੇ ਕਾਕਾ ਜੀ ਸਤਿ ਸ਼੍ਰੀ ਅਕਾਲ ਜੀ ਮੁੰਡਾ ਕਾਨੂੰ ਕੋ ਲੱਗਿਆ ਕਾਨੂੰ ਕੋ ਜੇ ਪਟਵਾਰੀ ਲੱਗਿਆ ਹੁੰਦਾ ਐ ਲੋਕਾਂ ਦੇ ਪੈਰਾਂ 'ਚ ਨਾ ਵੇਚਦਾ ਫਿਰਦਾ ਉਹ ਉਹ ਭੋਲੇ ਪਾਣੀ ਦੀ ਵਾਰੀ ਆ ਜੇ ਆਪਣੀ ਹਰਮਨ ਪੁੱਤ ਚਲੋ ਅੰਦਰ ਰਾਤ ਦਾ ਰੋਟੀ ਟੁੱਕ ਕਰੋ ਭੈਣੇ ਤਗੜੀ ਹੈ ਚੱਲ ਪੁੱਤ ਇਹਦਾ ਤਾਂ ਇਹੀ ਕੰਮ ਹੈ ਪ੍ਰਾਹੁਣਾ ਕਿਵੇਂ ਸਭ ਠੀਕ ਹੈ ਵੀਰਾ
सेवा भालना सेवा भाई, पर सेवा असल ता हुंदी है जे बंदे दा कोई रुतबा होवे, कोई प्रभाव होवे, कोई गलबात होवे बंदे च। सरदार जी कहो जियां गल्लां करदे हो, मुंडा साडा अफसर लग्गिया। ले आ कानू कोनू अफसर दसी जांदा। ओ भाई जी अफसर हुंदा पटवारी, कानू को दे पल्ले की हुंदा? जीवन भरावा कानू को दे थल्ले पंच पटवारी लगे हुंदे आ। ओ भैणे यही तां मैं कहना भाई पंजे बुल्ले वड़दे ने ते कानू को भुखा मरदा। तो सुन एक मिनट भाई, किन्नी तनखा है? पत्ते पाके 12,000 आ जी। 12,000 12,000 तां तुरन फिरन वाले जिहड़े बंदे ने ना इन्ने दा गड्डी च तेल पवा लैंदे ने। सुन तां सही। ओ एक मिनट यार, गल तां करन दे मैनूं भाई। ਤੈਂ ਕਦੇ ਮੱਝ ਦੀ ਧਾਰ ਕੱਢੀ? ਬਸ ਕਿਵੇਂ ਕੱਢੀ ਦੀ ਦੱਸ? ਬਹਿ ਕੇ ਕੱਢੀ ਦੀ। ਪਟਵਾਰੀ ਮੱਝ ਨੂੰ ਥਾਪੀ ਦੇ ਦੇਵੇ ਨਾ ਤੇ ਮੱਝ ਆਪਣੇ ਆਪ ਦੁੱਧ ਦੇਣ ਲੱਗ ਜਾਂਦੀ। ਇੰਨਾ ਟੌਰ ਹੁੰਦਾ ਪਟਵਾਰੀ ਦਾ, ਐਵੇਂ ਥੋੜਾ ਲੋਕੀ ਅੱਗੇ ਪਿੱਛੇ ਸਲਾਮਾਂ ਕਰਦੇ ਨੇ ਪਟਵਾਰੀ ਨੂੰ। ਚੁੱਕ ਚੁੱਕ ਸਲਾਮਾਂ ਤਾਂ ਬੇਈਮਾਨੀ ਦੀ ਕਮਾਈ ਨੂੰ ਨੇ, ਇਮਾਨਦਾਰ ਬੰਦੇ ਦੀ ਹਰੇਕ ਇੱਜ਼ਤ ਕਰਦਾ ਤੇ ਗੱਲ ਲਾ ਕੇ ਮਿਲਦਾ। ਠੀਕ ਹੈ ਫਿਰ ਗੱਲ ਲੱਗੋ ਤੇ ਜਾਓ, ਤੇ ਜਦੋਂ ਪਟਵਾਰੀ ਲੱਗ ਗਏ ਉਦੋਂ ਆ ਜਾਣਾ। ਆ ਬੀਹੀ ਸਿੱਧੀ ਫਿਰਨੀ ਤੇ ਜਾ ਕੇ ਨਿਕਲਦੀ ਹੈ। ਚੱਲ ਸੁਖਦੇਵ, ਬਹੁਤ ਬਣ ਲਈ, ਚਲੋ ਬਈ ਚਲੋ। ਚੱਲ ਕਾਕਾ, ਭੈਣ ਜੀ ਮੇਰੀ ਗੱਲ ਤਾਂ ਸੁਣੋ। ਕਾਕਾ ਜੀ ਚੱਲ ਕਾਕੇ, ਭੈਣ ਤੂੰ ਹੀ ਰੋਕ ਨਾ। ਭੈਣ ਕੀ ਕਰੇ, ਇੰਨਾ ਚੰਗਾ ਰਿਸ਼ਤਾ ਸੀ, ਇਹਨੇ ਤਾਂ ਸਿਰਫ ਸਵਾਹ ਪਾਤੀ। ਬਾਈ ਜਮਾਂ ਹੀ ਖੇਹ ਕਰਾਤੀ, ਘਰ ਆਏ ਬੰਦੇ ਤੇ ਇੱਜ਼ਤ ਕਰਿਆ ਕਰ ਯਾਰ। ਗੱਲ ਸੁਣਿਓ ਜੀ, ਮੇਰੇ ਡੈਡੀ ਨਾ ਬੜੇ ਅੜਬ ਸੁਭਾਅ ਦੇ ਨੇ। ਉਹਨਾਂ ਦੇ ਦਿਮਾਗ 'ਚ ਜਿਹੜੀ ਗੱਲ ਇੱਕ ਵਾਰੀ ਪੈ ਜਾਂਦੀ ਆ ਉਹ ਫਿਰ ਜਾਂਦੀ ਨਹੀਂ ਆ। ਤੁਸੀਂ ਪਲੀਜ਼ ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਓ। ਨਹੀਂ ਗੁੱਸਾ ਤਾਂ ਕੋਈ ਨਹੀਂ ਜੀ, ਪਰ ਉਹ ਇੰਨੀ ਹਦਕ ਪਹਿਲੀ ਵਾਰ ਹੋਈ ਆ ਨਾ ਜੀ, ਤਾਂ ਕਰਕੇ ਥੋੜ੍ਹਾ ਉੱਪਰਾ ਜਿਹਾ ਲੱਗ ਰਿਹਾ ਜੀ। ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਤੁਸੀਂ ਕਿਸੇ ਤਰ੍ਹਾਂ ਪਟਵਾਰੀ ਨਹੀਂ ਲੱਗ ਸਕਦੇ? ਮੈਂ ਜੀ ਬਹੁਤ ਤੰਗ ਹੋ ਕੇ ਬਹੁਤ ਮਿਹਨਤ ਕਰਕੇ ਕਾਨੂੰ ਕੋ ਲੱਗਿਆ ਜੀ। ਫਿਰ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲਓ, ਹੈ ਨਾ ਬੋਲੀ, ਸ਼ਾਇਦ ਪਟਵਾਰੀ ਲੱਗ ਜਾਓ। ਦੱਸੋ ਜੀ, ਹੁਣ ਮੈਂ ਮਿਹਨਤ ਕਰਕੇ ਉੱਪਰਲਾ ਅਹੁਦਾ ਤਾਂ ਲੈ ਸਕਦਾ ਜੀ, ਮਿਹਨਤ ਕਰਕੇ ਥੱਲੇ ਵਾਲਾ ਅਹੁਦਾ ਕਿਵੇਂ ਲਵਾਂ ਜੀ? ਅਸਲ 'ਚ ਨਾ ਜਦੋਂ ਤੁਸੀਂ ਮੈਨੂੰ ਪਹਿਲੀ ਵਾਰੀ ਉੱਥੇ ਬਾਜ਼ਾਰ ਦੇਖਣ ਆਏ ਸੀ ਉਦੋਂ ਮੈਂ ਵੀ ਤੁਹਾਨੂੰ ਦੇਖ ਲਿਆ ਸੀ। ਊਂ ਜਾਣੀ ਦੀ ਮੈਨੂੰ ਦੱਸਣਾ ਜਿਹਾ ਤਾਂ ਨਹੀਂ ਆਉਂਦਾ, ਪਰ ਤੁਸੀਂ ਮੈਨੂੰ ਚੰਗੇ ਬਹੁਤ ਲੱਗੇ ਸੀ। ਮੈਂ ਵੀ ਉਦਣੇ ਸੋਚ ਲਿਆ ਸੀ ਵੀ ਜਸਪਾਲ ਸਿੰਘ ਸਰਦਾਰਨੀ ਤਾਂ ਤੇਰੀ ਇਹੀ ਬਣੂਗੀ। ਮੁੰਡਾ ਤਾਂ ਬਹੁਤ ਹੀ ਬੀਬਾ ਸੀ, ਆਪਣੀ ਹਰਮਨ ਦੀ ਜੋੜੀ ਉਹਦੇ ਨਾਲ ਬਹੁਤ ਸੋਹਣੀ ਬਣਦੀ ਸੀ। ਬੀਬੇ ਨੂੰ ਕੀ ਕਰੀਏ ਭਾਬੀ, ਜਦ ਬਾਈ ਨੇ ਮੰਨਣਾ ਤਾਂ ਹੈ ਨਹੀਂ, ਉਹਦੀ ਗਲਾਰੀ ਤਾਂ ਬਸ ਉਹ ਭਰਪੂਰ ਸਿੰਘ ਪਟਵਾਰੀ ਦੀ ਅੜੀ ਪਈ ਹੈ। ਮਲਕੀ ਸੱਚ ਪੁੱਛੇ ਨਾ ਮੈਨੂੰ ਉਹ ਜਮਾਂ ਚੰਗਾ ਨਹੀਂ ਲੱਗਦਾ, ਸ਼ਰਾਬੀ ਜਿਹਾ ਬੰਦਾ। ਚੱਲ ਸ਼ਰਾਬ ਤਾਂ ਭਾਬੀ ਹੁਣ ਸਾਰੀ ਦੁਨੀਆ ਹੀ ਪੀਂਦੀ ਹੈ। ਦੇਖੋ ਇਸ ਗੱਲ 'ਤੇ ਕੋਈ ਸ਼ੱਕ ਨਹੀਂ ਬਈ ਉਹ ਮੁੰਡਾ ਪਟਵਾਰੀ ਭਰਪੂਰ ਸਿੰਘ ਨਾਲੋਂ ਹਰ ਦਰਜੇ ਵਧੀਆ, ਪਰ ਜੇ ਬਾਈ ਦੀ ਥਾਂ 'ਤੇ ਖੜ ਕੇ ਸੋਚੀਏ ਤਾਂ ਰਿਸ਼ਤਾ ਭਰਪੂਰ ਸਿੰਘ ਵਾਲਾ ਵੀ ਮਾੜਾ ਨਹੀਂ ਹੈ। ਮੈਨੂੰ ਐਂ ਵੀ ਲੱਗਦਾ ਵੀ ਕਾਹਨੂੰ ਘਰ 'ਚ ਕਲੇਸ਼ ਪਵਾਉਣਾ, ਇਹਨਾਂ ਨੇ ਮੰਨਣਾ ਤਾਂ ਹੈ ਨਹੀਂ। ਭਾਬੀ ਉਹਨੂੰ ਦੁਪਿਆਰੀ ਉਹ ਜਿਹੜਾ ਹਰਮਨ ਦਾ ਮਾੜਾ ਸੋਚੂਗਾ। ਚਲੋ ਨਾਲੇ ਮੈਂ
ਬਾਈ ਦੀ ਇਸ ਗੱਲ ਨਾਲ ਸਹਿਮਤ ਹਾਂ। ਮੌਕੇ ਦੇ ਪਟਵਾਰੀ ਵਰਗੀ ਰੀਸ ਕੋਈ ਨਹੀਂ ਹੁੰਦੀ। ਉਹ ਆਪਣੀ ਧੀ ਸਿਆਣੀ ਹੈ ਤੇ ਸਿਆਣੇ ਧੀ ਪੁੱਤ ਮਾਂ ਬਾਪ ਦਾ ਕਹਿਣਾ ਨਹੀਂ ਮੁੜਿਆ ਕਰਦੇ। ਤੁਸੀਂ ਕਾਹਤੋਂ ਫਿਕਰ ਕਰਦੇ ਹੋ ਐਵੇਂ? ਜਸਪਾਲ ਪੁੱਤਰ, ਰੋਟੀ ਠੰਡੀ ਹੋ ਗਈ? ਕਾਕਾ, ਦਰਅਸਲ ਉਹ ਆਪਣੇ ਰਿਸ਼ਤੇਦਾਰ ਬਣਨ ਦੇ ਕਾਬਲ ਹੀ ਨਹੀਂ ਸੀ। ਤੈਨੂੰ ਕੋਈ ਰਿਸ਼ਤਿਆਂ ਦਾ ਘੱਟ ਹੈ? ਕੁੜੀਆਂ ਹੋਰ ਬਥੇਰੀਆਂ। ਅੱਛਾ, ਐਂ ਦੱਸ, ਕੱਲ ਤੋਂ ਸ਼ੁਰੂ ਹੈ ਤੇਰੀ ਨੌਕਰੀ? ਹਾਂਜੀ, ਕੱਲ ਤੋਂ ਹੈ ਜੀ। ਚੱਲ ਫਿਰ ਮੇਰਾ ਸ਼ੇਰਪੁੱਤ ਬਣ, ਤੂੰ ਕੱਲ ਤੋਂ ਆਪਣੀ ਨੌਕਰੀ ਜੁਆਇਨ ਕਰ। ਹਾਂਜੀ, ਚੱਲ ਹਿੰਮਤ ਕਰ। ਹੈਂ, ਮਾਈਸੈਲਫ ਜਸਪਾਲ ਸਿੰਘ ਕਾਨੂੰਗੋ। ਜੈ ਖਵਾਲਿਆ ਪੀਰ। ਪੂਜ ਲੈ ਜੀ ਪਿੱਤਰ। ਹੈ, ਬਾਪੂ ਮਰ ਗਿਆ ਸੀ ਪਿੱਛੇ ਜੇ। ਉਹ ਅੱਛਾ, ਉਹਦੇ ਵਾਲੀ ਨੌਕਰੀ ਮੈਨੂੰ ਮਿਲ ਗਈ। ਚਾਚੇ ਤਾਇਆਂ ਨੇ ਜ਼ੋਰ ਜਿਹਾ ਪਵਾ ਕੇ ਜੁਆਇਨਿੰਗ ਕਰਾਤੀ। ਮੈਂ ਨੌਕਰੀ ਛੱਡਣੇ ਨੂੰ ਫਿਰਦਾ। ਰਾਏਕੋਟ ਵਾਲਾ ਜਗਦੀਸ਼ ਪੰਡਿਤ ਕਹਿੰਦਾ 7 ਦਿਨ ਮੱਛੀਆਂ ਨੂੰ ਆਟਾ ਪਾ, ਮਨੋਕਾਮਨਾ ਪੂਰੀ ਹੋਜੂ। ਚੰਗੀ ਮਨੋਕਾਮਨਾ। ਵੈਸੇ ਆਪਣੀ ਦਿਲਚਸਪੀ ਹੈ ਨਹੀਂ ਛੋਟੀਆਂ ਮੋਟੀਆਂ ਸਰਕਾਰੀ ਨੌਕਰੀਆਂ 'ਚ। ਫਿਰ ਜਨਾਬ ਦੀ ਦਿਲਚਸਪੀ ਕਾਹਦੇ 'ਚ? ਆਪਾਂ ਵੀ ਰਸੂਲੀ ਬੰਦੇ ਹਾਂ। ਕੀ ਅਸੂਲ ਨੇ ਬਾਈ ਜੀ ਦੀ ਜ਼ਿੰਦਗੀ ਦੇ? ਸਿੱਧਾ ਜਿਹਾ ਅਸੂਲ ਹੈ ਵੀਰੇ, ਜਿਹੜਾ ਤਾਂ ਆਪਾਂ ਨੂੰ ਪਲਾ ਦੇ ਦੇਸੀ ਉਹ ਤਾਂ ਆਪਣਾ ਭਰਾ, ਅਤੇ ਜਿਹੜਾ ਪਲਾ ਦੇ ਬਿਸ਼ਕੀ ਉਹ ਸਮਝ ਲੈ ਫਿਰ ਆਪਣਾ ਪਿਓ। ਡੈਡੀ ਜੀ, ਮੈਂ ਕਹਿੰਦਾ 4 ਕਾਂਡਿਆਂ ਦੀ ਭੁਰਜੀ ਵੀ ਹੁਣ ਮੰਗਾਈ ਲਓ। ਬਾਈ ਜੀ ਵਾਸਤੇ 6 ਅੰਡਿਆਂ ਦੀ ਭੁਰਜੀ ਲੈ ਕੇ ਆਓ। ਵੈਸੇ ਡੈਡੀ ਜੀ, ਇੱਕ ਗੱਲ ਦੱਸੋ ਬਈ, ਮੈਨੂੰ ਸ਼ਰਾਬ ਪਿਲਾਉਣ ਦਾ ਤੁਹਾਡਾ ਕੀ ਫਾਇਦਾ? ਬਸ ਤੂੰ ਇਹ ਸਮਝ ਲੱਗ ਕੇ ਅੱਜ ਤੋਂ ਪਟਵਾਰੀ ਜਸਪਾਲ ਸਿੰਘ ਇਹ ਆ। ਕੀ ਮਤਲਬ? ਜੇ ਤੈਨੂੰ 20,000 ਰੁਪਏ ਮਿਲ ਜੇ ਕੀ ਕਰੇਗਾ ਤੂੰ? ਇਕੱਠੇ ਇਕੱਠੇ ਚੰਡੀਗੜ੍ਹੋਂ ਨਾ ਸ਼ਿਮਲੇ ਨੂੰ ਸਿੱਧੀ ਬੱਸ ਜਾਂਦੀ ਹੈ। ਉੱਥੇ ਪੀਣ ਦੇ ਨਜ਼ਾਰੇ ਬਹੁਤ ਹੈ। ਜਦ ਤੱਕ ਪੈਸੇ ਨਹੀਂ ਨਾ ਮੁੱਕਦੇ ਮੈਂ ਨਹੀਂ ਮੁੜਦਾ। ਤੇ ਜੇ ਤੈਨੂੰ ਉੱਥੇ ਹੀ ਹੋਰ ਪੈਸੇ ਪਹੁੰਚੀ ਜਾਣ ਫੇਰ? ਫਿਰ ਜਦ ਤੱਕ ਮੈਂ ਨਹੀਂ ਮੁੱਕਦਾ ਨਾ ਮੈਂ ਨਹੀਂ ਮੁੜਦਾ। ਚੱਲ ਤੋਰ ਹੁਣ ਇਹਨੂੰ।
पूरा 20,000 वो समान फड़ा पहला ओ हाँ सच आ भी आइडेंटिटी कार्ड है आ जनाब दा ज्वाइनिंग लेटर त्या बाकी दे सरकारी पेपर रुक जा बाकी पैसे पहुंचते रहेंगे तेनू टाइम चलो ठीक है चंगा लै भी जसपाल सिंह बन ही गया फिर पटवारी है हूँ मैं जाना तो मेरा काम जाने अपना एक बंदा बहुत खास है मेरा बेली हुआ वो ऐसे जे आई डी कार्ड बनाऊगा कि सुप्रीम कोर्ट का जज भी नहीं पछाण सकता चढ़ गया आ फड़ी पोतना बाय डैडी चाचा जी सत श्री अकाल हूँ नहीं मुड़ता जसपाल नाले 20,000 चार बीमा लग गया खचरे तो बहुत देखे ने पर एडा खचरा बंदा मैं पहली बार देखिया पर मैं समझ आ कंडा तो औखे सौखे निकल गया जसपाल सिंह बस रब करे हुण कोई होर कंडा ना राह जाजे जोगा सर नहीं किसे ने बन जाना जोगा सर नहीं किसे ने बन जाना घर घर पुत जम दे जोगिया जोगिया पहुंच स्कूल चलिया भी टाइम हो गया लाला की हाल आ चंगा तां ही रहा तगड़ा अपनी कार्ड ओदा फुल्ला दे जोगिया तू दस तेरी मास्टर किवें जल्दी है मास्टर मौजा लुटता के जने क्लास च मुर्गे बना लईदे आ रात नूं पतीले च मास्टर ओ क्यों खजल हुंदा रहना दुद्ध दे चक्कर च मौज नाल अपनी मास्टरी कर ओ लाला मोटरसाइकिल दा खर्चा भी कढ़ना हुंदा कि नहीं राह जांदे आउंदे पिंडा च दुद्ध चुकना हुंदा मेरा की जांदा नाले जवाकां दे मां-प्यो नाल सांझ कढ़ लईदी आ हिसाब जे नाल ही लै तू पंजाबी ना मिला टापी कोया फिरदा ओ तैनू तां हिसाब पढ़ाउणा चाहिदा जोगिया ओए आ ड्रम पासे रख्या करो वेले किसे थां दे जान दे नहीं रोकी बदमाश नू मैं ते कहा ही हाडी माजी छड़ मारदी आ ਹੋਰਾਂ ਦੇ ਵੀ ਡੰਗਰ ਖੁੱਲੇ ਫਿਰਦੇ ਆ ਮਾਸਟਰ ਜੀ ਆਪਣੇ ਪਿੰਡ 'ਚ ਨਵੀਂ ਵੈਲੀਆਂ ਦੀ ਪਨੀਰੀ ਉਗਰੀ ਹੈ ਕੋਈ ਨੀ ਆ ਜਾਂਦੇ ਜੇਲ੍ਹ ਤੋਂ ਜੇਲੇ ਬਦਮਾਸ਼ ਨੂੰ ਖੁੱਟਾਂ 'ਚ ਵਾੜ ਦੂ ਖੁੱਟਾਂ 'ਚ ਛੱਡ ਯਾਰ ਮਾਸਟਰ ਜੀ ਨਾਲ ਗੱਲ ਤੁਰੀ ਕੋਈ ਗੱਲ ਤੇ ਹੁਣ ਫਿਰ ਤੁਰਦਿਆਂ ਤੁਰਦੀ ਹੁੰਦੀ ਕਿ ਆ ਵੇਖ ਮੈਂ ਬਿੱਲ ਦਾ ਜੂਸ ਕਢਾ ਕੇ ਲਿਆਂਦਾ ਮੈਡਮ ਵਾਸਤੇ ਤਾਜ਼ਾ ਤਕੜਾ ਹੈ ਜੇ ਹਰੀ ਲੋੜ ਹੋਵੇ ਮੈਨੂੰ ਦੱਸੀ ਤੇਰੀ ਲੋੜ ਨੂੰ ਮੈਂ 14 ਸਾਲਾਂ ਦਾ ਸਰਬਾਲਾ ਬਣਾਉਣਾ ਆਪਣੇ ਵਿਆਹ 'ਚ ਜਿੱਥੇ ਬਾਕੀ ਭੰਗੜਾ ਪਾਉਣਗੇ ਉੱਥੇ ਤੂੰ ਵੀ ਪਾ ਲਈ ਚੰਗਾ ਲਾਲਾ ਮੇਰੀਆਂ ਢੋਲੀਆਂ ਤੂੰ ਆ ਛੱਡੀ ਸ਼ਾਮ ਨੂੰ ਲੈ ਜਾਊਂਗਾ ਚੰਗਾ ਬੈ ਜੀ ਸਤਿ ਸ਼੍ਰੀ ਅਕਾਲ ਮਾਸਟਰ ਜੀ ਉਹ ਸੌਰਿਆ ਸਰ ਜੀ ਕਹਿ ਲਿਆ ਕਰ ਲੱਗਦਾ ਮਾਸਟਰ ਜੀ ਦਾ ਆ ਫੜ ਬਿੱਲ ਦਾ ਜੂਸ ਆ ਸ਼ੁਕਰੀਆ ਮਾਸਟਰ ਜੀ ਕੰਮ ਤੇ ਲਪੇੜੀ ਨਾ ਖਾਲੀ ਮੇਰੇ ਕੋਲੋਂ ਤੇਰੇ ਹੱਥ ਨਹੀਂ ਲਿਆਂਦਾ ਇਹਦੇ ਪਤੰਦਰਾ ਹਰਮਨ ਮੈਡਮ ਹੱਥੇ ਲਿਆਂਦਾ ਮੈਂ ਤੂੰ ਤਾਂ ਬਾਅਦ 'ਚ ਡੋਲੂ ਧੋ ਮਾਂਜ ਕੇ ਤਾਂ ਇੱਥੇ ਟੰਗਣਾ ਬਸ ਓਕੇ ਵੈਸੇ ਹਰਮਨ ਮੈਡਮ ਆਈ ਨਹੀਂ ਅਜੇ ਹਾਲੇ ਨਹੀਂ ਜੀ ਆਈ ਆਵੇ ਵੀ ਕਿਤਰਾ ਇਹ ਤਾਂ ਕਮਲਿਆ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ ਬਿਲਕੁਲ ਮਾਸਟਰ ਜੀ ਜਦ ਤਾਈਂ ਸਰ ਜੋਗਾ ਸਿੰਘ ਸਕੂਲ ਦੇ ਗੇਟ 'ਤੇ ਖਲੋ ਕੇ ਸਦਰਾਂ ਦੀ ਡੋਰੀ ਨਾ ਖਿੱਚੇ ਹਰਮਨ ਮੈਡਮ ਘਰੋਂ ਕਿਵੇਂ ਤੁਰੇ ਆਵੇ ਇਹ ਆ ਸਰ ਜੋਗਾ ਸਿੰਘ ਨੇ ਮਾਰਿਆ ਪਹਿਲਾ ਤੁਣਕਾ ਉਹ ਘਰੇ ਬੈਠਿਆ ਹਰਮਨ ਮੈਡਮ ਨੂੰ ਆ ਗਈ ਚੁਣ ਚੁਣੀ ਤੇ ਆ ਹਰਮਨ ਮੈਡਮ ਦੇ ਕਦਮ ਆਪਣੇ ਆਪ ਤੁਰ ਪਏ ਆਪਣੀ ਸਕੂਟਰੀ ਵੱਲ ਆ ਮੈਡਮ ਨੇ ਪੋਲੇ ਜਿਹੇ ਅੰਗੂਠੇ ਨਾਲ ਮਾਰੀ ਆ ਸਕੂਟਰੀ ਨੂੰ ਸੈਲਫ ਪਰ ਢੀਠ ਸਕੂਟਰੀਆਂ ਨੇ ਮਾਸੂਮ ਸੈਲਫਾਂ ਨੂੰ ਕਿੱਥੇ ਮੰਨਦੀਆਂ ਨੇ ਇਹ ਨਹੀਂ ਮੰਨਦੀਆਂ ਇਹ ਤੇ ਫਿਰ ਮੈਡਮ ਹਰਮਨ ਨੇ ਸਰ ਜੋਗਾ ਸਿੰਘ ਨੂੰ ਯਾਦ ਕਰਕੇ ਆ ਮਾਰੀ ਆ ਸਕੂਟਰੀ ਦੀ ਕਿ ਹਾਏ ਓਏ ਸੁਣੀ ਕਿ ਨਹੀਂ ਕਰ ਕਰ ਆ ਮੈਡਮ ਨਿਕਲੀ ਘਰੋਂ ਬਾਲਿਆ ਭੋਲੀ ਵੇਲੀ ਨੂੰ ਮਗਰ ਆਵੇ ਹਵਾ ਦੇ ਬੁੱਲਿਆਂ ਦੇ ਨਾਲ ਗਾਉਂਦੀ ਪੈ ਗਈ ਸਕੂਲ ਦੇ ਰਾਹ
वे मैनू खिच लै वैरिया खिच लै चबारे बिच बां फाड़ के वे मैनू खिच लै मास्टरा मास्टर जी शिंदी मैनू तूस तूस कहंदा और सौरिया तेनू मलाई चैंप कवे चपेड़ ना खाली मेरे को दौड़ जा तू आलो लंगी हरमन मैडम हुण तू खा लैणी मेरे को अन्ना होया ओनू पता लग गया तेनू नहीं पता लगा हरमन मैडम लंघ गई मैं करा मास्टर जी नजारा ही अन्ना आउन डे मेरिया दे अपनियां अखां बंद हो गईयां देख इश्क च अन्ना मैं होया फिरना ते अन्नी इहने पाई इक छड्डा तेरे खाने ते ताजा बिल दा जूस कढ़ा के ल्यांदा पढ़ो तुसीं लिया भी आइटम पेश करो सुरेश कुमार राजू जा जाके पोली मैडम नु बुला के लिया जूस पी लूगी मैंने पोली मैडम ने की करना दसो पक्की वेले दा जूस है ते कच्चे स्टाफ नु जरूर पियाना दसो कोई ना पी लूगी ओ क्यारियां च नो लंग मैं लपड़ मारना आन के तेरे बाहर दी लंग मास्टर जी प्यार नाल ते किसी भी बंदे नु वास्ते कर लो अच्छा जी असी ते आप चाहने हां सानू कोई प्यार नाल वास्ते कर ले साडा वास ही नहीं चलदा ते हां जी सर मैं क्या जूस आ गया ते तुही पियो सत श्री अकाल मास्टर जी आ जूस मिलदा या हां जी वैसे बाजारों भी मिलदा या ताजा कड़वाया लगदा पियो मास्टर जी माड़ा जिहा नींबू पवा दिंदे बीबा सामने बूटे लगे नींबूआं दे जिहड़े साइज दा चाहीदा जाके तोड़ लिया उथों ओ नींबू ओ ता जी कच्चे ने ते तू भी पक्की नहीं होई अजे वैसे दो परमानेंट बंदे जो गल कर रहे हो ना ते टेंपरेरी बंदा विच बोलदा वैसे ही बुरा लगता है तुसी पियो जी चलो छको तुही ओ ज्यादा सिंग ना फसाया करो भोली ना सरपंचनी दी पोतरी आहो होगी सरपंचनी दी पोतरी अहीं भी सरकारी मुलाजम हां हाडे के केड़ा खंग जू बिहार में सरकार बदली लोगों को अर्थव्यवस्था में सुधार की उम्मीद अच्छा तो पंजाब की अर्थव्यवस्था का क्या हालचाल है भाई पटवार खाना कितना बताता हूँ इस फिरनी को टाप के ना सड़क के खब्बे पासे एक टाली है ओ बंदे दा पुत्त बन के पंजाबी च दस ना असि बांग्लादेश तो आए नाले भैया ओ आ असि नहीं ओ यार जिवें सियाने कहंदे ने ना पटवारी ते बीमारी तो रब बचावे कदे कदे ते धर्म ना मेरा जी आया करता भाई पटवारियां नु तड़ों फड़ के छप्पर च डोब डोब मारदे यार पैसा लाए बिना कुर्सी तो लग सकदा ही नहीं करदे ओ तो बाहर हो असि आपे लब लांगे ना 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 हुण केड़ा मैं हिंदी बोलदा मेरे सुन के जायो थोड़ा काम पैसा बने ना बने मेरा काम जरूर बना के आयो पटवार खाने दी कंध ते गंदियां गंदियां गालां लिख के आयो आ चको कोला गंदियां गंदियां गालां लिखण दी की लोड सामने तो बैठे कढ़ दे शाबाश शाबाश कढ़ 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 ओ मूर्खा यही ने पटवारी साहब हम कदे पहला मिले नहीं थे ना जी साला तू अस्ता दा ये पटवारी साहब जी ने इन्हें ना मुकाबला डीटीओ नहीं करता दुध च झंझर वट्टा हो जाता ठंडा ठंडा ठंडे ठंडे दी की लोड़ आ तत्तियां तत्तियां दा छका के हटिया हुण एक हिसाब तां तेरा मैं ला लिया कि पिंड दा सब तो बड़ा नंग तू है जे तेरे नौ मित्रा मरला भी हुंदा ना तां घट्टो घट पटवारी ना आए तां नहीं गल करदा सी चलो खेलो अब खेलो खेलो चलो ਪਟਵਾਰੀ ਸਾਹਿਬ ਜੀ ਨਾ ਜਾ ਕੇ ਛੱਡਿਆ ਦਾ ਸੌ ਕਤੀੜ ਤੁਰੀ ਫਿਰਦੀ ਹੈ ਪਰ ਇਹ ਤਾਂ ਕਾਰ ਚਾ ਜ਼ਿੰਮੇਵਾਰੀ ਵੀ ਕੋਈ ਚੀਜ਼ ਆ ਲੈ ਵੀ ਪਟਵਾਰੀਆ ਚੁਣ ਲਾ ਫਿਰ ਕੰਧ ਤੇਰੀ ਚੁਆਇਸ ਦੀ ਤੇ ਗਾਲਾਂ ਮੇਰੀ ਚੁਆਇਸ ਦੀਆਂ ਚੁਆਇਸ ਸ਼ਾਬਾਸ਼ ਆਈਲੈਟਸ ਕਰੂਗਾ ਹੈ ਲੈ ਵੀ ਬਣ ਗਿਆ ਤੇਰਾ ਯਾਰ ਕਾਨੂਗੋ ਤੋਂ ਪਟਵਾਰੀ ਵੈਸੇ ਨਾ ਜਨਾਨੀਆਂ ਮਗਰ ਲੱਗ ਕੇ ਇਹੋ ਜਿਹੇ ਫੈਸਲੇ ਲੈਣੇ ਨਹੀਂ ਚਾਹੀਦੇ ਊਂ ਹੀ ਨਾ ਫੜੇ ਜਾਈਏ
हाँ जी दसो इन्हें नवे पटवारी जसपाल सिंह जी। अच्छा अच्छा सत श्री अकाल जनाब, मैं चरण सिंह, महकमे वालों चिट्ठी आ गई सी कि तुसी आना। आओ जनाब थोड़ा दफ्तर दिखा दें। थोड़ा दफ्तर ए टिचन कराता सीगा जी, बस आ पखा थोड़ा हड़के चलता है, ऐसी सिर ते ना डिग पे इसलिए तारा कढ़वातियाँ, पर मैं तड़की बंदा बुला के ठीक करा दूंगा जी। यार पटवारी दे दफ्तर च फोन नहीं हुंदा? नहीं जी इत्थे फोन नहीं हुंदा जी। होर सेवा दसो जनाब, चाह पियोगे? आहो चाह बनवा ला जी। यार पकौड़े बनवा ली नाल गोभी वाले। ठीक है जी, कच्ची रखी नाले थोड़े जी। पटवारिया गुलगुले नहीं छकेगा? यार गुलगुले तो खा लांगे, पर पहला जिन्हों देखना है उन्हों तो देख लिए। चलो आ जा। इधर आ। मेरी विद्या तो यही कहती है। यार कंध बड़ी उच्ची है। लै भी पटवारिया, मैं तो लाजा रब ने सुन ली तेरी। मैनू लगता मेरे तो पहला भी किसी की सुनी हुई सी। ओए होए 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 होए, वह जी मलिका है हुसन लई जे फड़ी भी जाइए तो किड्डी गल। यार भरजाई तो उधर नालों भी सोहनी लगी जाती है। हो तो भोली है यार। तेरी भरजाई है? तेरी भरजाई कित्थे है फिर? कसूरवार सजा मिलनी चाहिदी आ, फिर भावे पटवारी क्यों ना होवे। तू दस दे उन्हां नूं आही गल। सजा तो मिलूगी, जरूर मिलूगी जी। आ बच्चा कुछ कहना चाहुंदा, कोई फैसला लैण तो पहला एदी गल जरूर सुन लो। बोल पुत। मटर जी ने जदो सानू कुटना जा कन फड़ाने होन ना, ए अपने सज्जे हाथ दी चीची दे नौ नाल अखर रगड़ के गलत अखर लिख देंदे ने। अजे भी देख लो इना दी सज्जे हाथ दी चीची दा नौ वधिया आया है। बकवास कर रहे जा देख। ਵਧਿਆ ਹੋਇਆ ਜੀ। ਆ ਚਿੱਠੀ ਚ ਵੀ ਜੀ ਅੱਖਰ ਖੁਰਚ ਕੇ ਭੋਲੀ ਲਿਖਿਆ ਹੋਇਆ। ਦਰਅਸਲ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਮੇਰੀ ਨਾ ਸੱਜੇ ਹੱਥ ਦੀ ਚੀਚੀ ਬਹੁਤ ਬਦਤਮੀਜ਼ ਹੈ, ਇਹ ਤਾਂ ਜਦੋਂ ਜੀ ਕਰਦਾ ਕਿਤੇ ਨਾ ਕਿਤੇ ਕੁਛ ਖੁਰਚਣ ਲੱਗ ਪੈਂਦੀ ਹੈ, ਤੇ ਮੈਨੂੰ ਫਿਰ ਉੱਤੇ ਕੁਛ ਨਾ ਕੁਛ ਲਿਖਣਾ ਪੈ ਜਾਂਦਾ। ਵੇਖੋ ਮੈਂ ਪੂਰੀ ਪੰਚਾਇਤ ਕੋਲੋਂ ਆਪਣੀ ਇਹ ਚੀਚੀ ਦੀ ਤਰਫੋਂ ਮਾਫ਼ੀ ਮੰਗਦਾ ਜੀ। ਬਕਵਾਸ ਕਰ ਮਾਸਟਰ, ਜੇ ਭੁੱਲ ਕੇ ਵੀ ਇਸ ਪਿੰਡ ਚ ਪੈਰ ਪਾਏ ਨਾ ਮੈਂ ਤੇਰੇ ਗਿੱਟੇ ਛੰਗ ਦੂੰਗੀ। ਨਹੀਂ ਵੇਖੋ ਜੀ ਮੈਂ ਸਰਕਾਰੀ ਸਕੂਲ ਮਾਸਟਰ ਹਾਂ ਤੇ ਸਕੂਲ ਤੇ ਮੈਨੂੰ ਆਉਣਾ ਪੈਣਾ, ਮੈਂ ਟੈਲੀਫੋਨ ਤੇ ਥੋੜਾ ਬੱਚੇ ਪੜਾ ਸਕਣਾ। ਠੀਕ ਹੈ ਸਕੂਲ ਚ ਆਈ ਪਿੰਡ ਚ ਨਾ ਆਈ? ਵੇਖੋ ਪੰਚਾਇਤ ਸਰਕਾਰੀ ਮਾਮਲਿਆਂ ਚ ਦਖਲ ਬਿਲਕੁਲ ਨਹੀਂ ਦੇ ਸਕਦੀ, ਸਕੂਲ ਤੇ ਮੈਂ ਆਵਾਂਗਾ ਜੀ। ਫਿਰ ਸਕੂਲ ਚ ਪੈਰ ਧਰੀ ਪਿੰਡ ਚ ਪੈਰ ਨਾ ਧਰੀ? ਓਏ ਜੀ ਨਾ ਕਰ। ਅੱਛਾ ਇਹ ਫੈਸਲਾ ਫਿਰ ਮਤਲਬ ਅੱਜ ਤੋਂ ਲਾਗੂ ਹੋ ਗਿਆ ਜੀ? ਅੱਜ ਤੋਂ ਨਹੀਂ ਹੁਣੇ ਤੋਂ। ਆ ਬਸ ਹਾਂਜੀ ਹਾਂਜੀ ਮੈਂ ਚੱਲਾਂ, ਮੇਰਾ ਮੋਟਰਸਾਈਕਲ ਤੇ ਮੈਂ ਚੱਲਿਆ ਜੀ। ਪਿੱਛੇ ਹੋ ਜਾ ਯਾਰ ਵੀ ਰਾਸ ਨਹੀਂ ਖੜੇ ਹੋਈ ਜਾਂਦਾ। ਹਾਂ ਕਰ ਫੈਸਲਾ ਬਹੁਤ ਵਧੀਆ ਕੀਤਾ। ਸਾਰੇ ਪਿੰਡ ਵਾਲੇ ਸੁਣ ਲਓ, ਇਹ ਬੰਦਾ ਪਿੰਡ ਦੀ ਜੂਝ ਨਹੀਂ ਵਾਟਾ ਚਾਹੀਦਾ। ਹਾਂਜੀ ਅਸੂਲ ਤੇ ਫਿਰ ਅਸੂਲ ਹੀ ਹੁੰਦੇ ਹਨ। ਕਿੱਥੇ ਪਿੰਡ ਵਾਲੇ ਤੇ ਮੈਂ ਨਹੀਂ ਪੈਰ ਲੱਗਣ ਦਿੰਦਾ ਹੁੰਦਾ।
ਤੇ ਕਿਥੇ ਪਿੰਡ ਵਾਲਿਆਂ ਮੇਰੇ ਪੈਰ ਚ ਕਾ ਛੜੇ। ਪਰ ਮਾਸਟਰ ਜੀ 500 ਰੁਪਿਆ ਥੋੜਾ ਨਹੀਂ? ਮੈਂ ਤੇਰੇ ਕੰਨਾਂ ਤੇ ਛੱਡਣੀ ਆ ਤੇਰੇ, ਤੈਨੂੰ ਦੱਸਾਂ ਹਾਂ ਤੇਰੇ ਅਰਗਨ ਤੇ ਮੈਂ ਮੋਟਰਸਾਈਕਲ ਧੋਣ ਨੂੰ ਨਾ ਦਾਂ, ਤੈਨੂੰ ਚਲਾਉਣ ਨੂੰ ਦੇਤਾ ਮੈਂ, ਹਾਂ ਕੰਮ ਹੀ ਕੀ ਆ ਤੇਰਾ? ਬਸ ਇਹੋ ਹੀ ਨਾ ਵੀ ਮੇਰੇ ਪੈਰ ਨਹੀਂ ਪੁੰਜੇ ਲੱਗਣ ਦੇਣੇ। ਉਹ ਪਰ ਸਕੂਲ ਕੌਣ ਖੋਲੂਗਾ? ਛਾਪਾ ਪੈ ਗਿਆ ਨਾ, ਮੇਰੀ ਨੌਕਰੀ ਗਈ। ਕਿਤੇ ਨਹੀਂ ਜਾਂਦੀ ਨੌਕਰੀ ਤੇਰੀ। ਦਿਓ ਘਰ ਸਵੇਰੇ 3 ਕਿਲੋ ਦੁੱਧ ਪਾ ਕੇ ਆਉਣਾ ਮੈਂ, ਤੋਕੜ ਮਹੀਂ ਦਾ, ਉਹ ਵੀ ਮੁਫਤ। ਠੀਕ ਹੈ ਮਾਸਟਰ ਜੀ, ਮੈਂ 1 ਕਿਲੋ ਕੁ ਦੁੱਧ ਮੇਰਾ ਵੀ ਪਾ ਦਿਓ। ਚਲ ਅਸੀਂ 1 ਕਿਲੋ ਪਾਣੀ ਹੋਰ ਪਾ ਛੜਿਆ ਕਰਾਂਗੇ ਇਹਦੇ ਚ। ਉਹ 1 ਕਿਲੋ ਤੇਰਾ ਪੱਕਾ ਮਾਸਟਰ ਜੀ? ਬਿੱਟੂ ਦਾ ਫੈਸਲਾ ਮੈਂ ਕਰਾਇਆ, ਜ਼ਿੰਮੇਵਾਰੀ ਲੈਣੀ ਪੈਂਦੀ ਹੈ ਯਾਰ, ਫਿਰ ਵੀ ਮੋਤਬਰ ਬੰਦਾ। ਕੀ ਹਾਲ ਆ ਲਾਲਾ? ਵਧੀਆ। ਮਾਸਟਰ ਕਿਉਂ ਔਖਾ ਹੋ ਜਾਣਾ? ਥੱਲੇ ਪੈਰ ਲਾਲਾ। ਗੰਡਾਸਾ ਭਾਂ ਕਿਟੇ ਦੇ ਭਰ ਜਾਊ ਦੌਲਤਾ। ਓ ਤੂੰ ਦੋਨੋਂ ਕਿਟੇ ਜੋੜ ਕੇ ਮਾਰੀ, ਇਹ ਤਾਂ ਜਾਊਗਾ ਗਜਾ ਨੂੰ ਚੀਰਦਾ। ਓ ਹੀਰਿਆ, ਓ ਲਾਂਤਾ ਤੇਰੇ, ਤੂੰ ਵੀ ਪਿੰਡਾਂ ਨੇ ਨਾਲ ਰਲ ਗਿਆ। ਮਾਸਟਰ ਜੀ, ਯਾਰੀ ਆਪਣੀ ਜਗ੍ਹਾ, ਪਿੰਡ ਦੀ ਜ਼ਿੰਮੇਵਾਰੀ ਆਪਣੀ ਜਗ੍ਹਾ। ਹੀਰਾ ਸਿਉਂ ਤਾਂ ਪਿੰਡ ਦੇ ਨਾਲ। ਕੋਈ ਨਾ, ਸਾਨੂੰ ਵੀ ਲੋੜ ਨਹੀਂ ਪੈਰ ਥੱਲੇ ਲਾਉਣ ਦੀ, ਅਸੀਂ ਡਰਾਈਵਰ ਰੱਖ ਲਿਆ। ਓ ਮਾਸਟਰਾ, ਤੇਰੇ ਦੁੱਧ 'ਚ ਅੱਜ ਕੱਲ੍ਹ ਫੈਟ ਬਹੁਤ ਘੱਟ ਆਉਂਦੀ ਹੈ। ਦੌਲਤ ਰਾਮਾ, ਤੇਰੇ 'ਚ ਫੈਟ ਬੜੀ, ਵਿੱਚ ਬਹਿ ਜਾ ਕਰ ਦੁੱਧ ਦੇ। ਓ ਮਾਸਟਰ ਜੀ ਆ ਗਏ। ਮਾਸਟਰ ਜੀ ਉਤਰੋ। ਮਾਸਟਰ ਜੀ, ਇਹ ਬਾਂਦਰ ਜੇ ਮੇਰੇ ਵੱਲ ਵੇਖ ਕੇ ਸੰਦੇ ਘਟਾਡੇ ਵੱਲ। ਪਤਾ ਨਹੀਂ ਯਾਰ, ਕੁੜੀ ਸੌਰੀ ਗਈ ਤੇ ਗਈ, ਇੱਜ਼ਤ ਵੀ ਗਈ। ਓਏ ਓ ਤੂੰ ਸਰ, ਆ ਖੁੱਤੀ ਤੂੰ ਪੱਟੀ ਆ, ਤੂੰ ਪੱਟੀ ਆ। ਹੀਰਿਆ, ਮੈਂ ਸੁਣਿਆ ਸੋਮਵਾਰ ਨੂੰ ਜੈਲ ਆ ਰਿਹਾ। ਆਹੋ, ਸੋਮਵਾਰ ਛੁੱਟੀ ਮਿਲਣੀ ਉਹਨੂੰ, ਤਾਂ ਹੀ ਤਾਂ ਸਾਰੇ ਪਿੰਡ ਦੇ ਸਾਹ ਸੁੱਕੇ ਪਏ ਆ ਦੌਲਤਾ। ਮਹਾਰਾਜ ਮਿਹਰ ਕਰੇ, ਐਤਕੀ ਜੈਲੇ ਦੀ ਛੁੱਟੀ ਸੁੱਕੀ ਚਾਂਦੀ ਬੀਤ ਜੇ। ਸੂਰ ਦਾ ਹਾਡੀ ਗਾਲ ਕੱਢ ਕੇ ਗੱਲ ਸ਼ੁਰੂ ਕਰਦਾ ਤੇ ਗੋਲੀ ਮਾਰ ਕੇ ਮੁਕਾਉਂਦਾ। ਆਹੋ, ਕੱਲੀ ਸਰਪੰਚ ਨਹੀਂ ਦੀ ਜੇ ਮੰਨਦਾ, ਦੌਲਤ ਕਿਸੇ ਤੋਂ ਨਹੀਂ ਡਰਦਾ ਪਿੰਡ। ਲੋਕ ਥਰ ਥਰ ਕੰਬਦੇ। ਐਲਕੋਹਲ ਕੰਜ਼ੰਪਸ਼ਨ ਇਜ਼ ਇੰਜੂਰੀਅਸ ਟੂ ਹੈਲਥ। ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ। ਚਾਚੀ ਘਰ ਹੀ ਆ। ਆ ਜਾ ਜੈਲਿਆ, ਅੰਦਰ ਹੀ ਆ। ਮੈਂ ਕਿਹਾ ਚਾਚੀ ਨੂੰ ਮਿਲ ਆਈਏ। ਆ ਜਾ ਚਾਚੀ, ਮੱਥਾ ਟੇਕਦਾ। ਜਿਉਂਦਾ ਰਹਿ ਭਾਈ, ਮੱਥਾ ਟੇਕਦਾ। ਪੁੱਤ ਅੰਦਰ ਜਾ। ਨਾ ਕੁੜੀਏ, ਮੇਰੇ ਤੋਂ ਡਰਨ ਦੀ ਲੋੜ ਨਹੀਂ, ਤੂੰ ਮੇਰੀ ਧੀ ਤੇ ਮੈਂ ਤੇਰਾ ਭਾਈ, ਬਾਕੀ ਸਾਰੇ ਪਿੰਡ ਦਾ ਜਵਾਈ। ਓਏ ਮੁੰਡਿਓ। ਹਾਂ ਬਾਈ। ਇਹ ਆਪਣੀ ਭੈਣ ਹੈ। ਠੀਕ ਹੈ ਬਾਈ। ਬਹਿ ਜਾ ਪੁੱਤ। ਬਈ ਜੈਲਿਆ, ਤੇਰੀ ਸਜ਼ਾ ਪੂਰੀ ਹੋ ਗਈ? ਨਾ ਚਾਚੀ, 3-4 ਸਾਲ ਰਹਿੰਦੇ ਨੇ। ਅੱਛਾ, ਇਹ ਤਾਂ 15 ਦਿਨ ਦੀ ਛੁੱਟੀ ਤੇ ਆਇਆ। ਅੱਛਾ, ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ। ਫਟੇ ਮੂੰਹ ਤੇਰੇ, ਮੈਂ ਫਿਰ ਤੈਨੂੰ ਬੰਦਾ ਬਣਾਉਣ ਨੂੰ, ਤੂੰ ਬੰਦੇ ਮਾਰਨ ਦੀ ਗੱਲ ਕਰਦਾ ਹੈ? ਨਹੀਂ ਮਿੰਦੋ, ਚੱਲ ਅਸੀਂ ਲੈ ਕੇ ਆ ਭਾਈ, ਆ ਵਿੱਚ ਬਰਫ ਪਾ ਲਈ। ਬੇ, ਤੈਨੂੰ ਉੱਥੇ ਲੱਸੀ ਤਾਂ ਨਹੀਂ ਮਿਲਦੀ?
की गल कर दी है चाची, तू मेरे नाल जेल जी एक महीना रह के ता देख किवें सेवा होंदी है मां पुत दी। तू मेनू ऐस उम्र की जेल दिखाएगा? मैं तेरा मुंह नहीं बोलता तो सिर भी बोलता है। चाची ये तो इत्थे आके तेरे नाल हस खेड लईदा, नहीं तो मैं सारे पिंड दियां कूकां कढ़ा दिना। है चाची वीरे, स्वीटी थोड़े चार भरावां दी कल्ली भैण है, मैं तो 5 साल वड्डी। ਤੁਸੀਂ ਉਹਦੇ ਬਾਰੇ ਕੁਝ ਸੋਚਦੇ ਕਿਉਂ ਨਹੀਂ? ਹੈ ਕਮਲੀ, ਕਹਿੰਦੀ ਸੋਚਦੇ ਨਹੀਂ, ਅਜੇ ਕੱਲ 15 ਕਿਲੋ ਬੱਕਰੇ ਦਾ ਅਚਾਰ ਪਾਇਆ, ਐਡਾ ਮਰਤਬਾਨ ਭਰ ਕੇ। ਕਿਉਂ ਚਾਚੀ, ਜਿੰਨਾ ਮਰਜ਼ੀ ਖਾ ਲੈ। ਵੇ ਅਕਲ ਨੂੰ ਹੱਥ ਮਾਰ ਕੋੜੀਆ, ਉਹ ਸਵੀਟੀ ਦੇ ਵਿਆਹ ਦੀ ਗੱਲ ਕਰਦੀ ਹੈ, ਉਹਦਾ ਫਿਕਰ ਕਰੋ ਹੁਣ। ਕਾਹਦਾ ਕਾਹਦਾ ਫਿਕਰ ਚਾਚੀ, ਜਦੋਂ ਚੱਲੇ ਬਾਈ ਨੇ ਭਰ ਕੇ ਬਰਾ ਬੋਰ ਲਾਈ ਕਿਸੇ ਦੀ ਪੁਰਪੜੀ ਨਾਲ, ਲੋਕ ਤਾਂ ਕਦੋਂ ਤੋਂ ਦੀ ਲੜੇ ਸਿਰ ਚੜ ਜਾਣਗੇ। ਬਾਹਰ ਗਲੀ ਚ ਦੇਖ ਕੇ ਕਿਤੇ ਕੋਈ ਕੁੱਤਾ ਤਾਂ ਨੀ ਭੌਂਕਦਾ? ਭਾਈ ਤੁਸੀਂ ਤਾਂ ਮੇਰਾ ਜੀ ਕਾਲਾ ਪਾਤਾ, ਉੱਤੋਂ ਆ ਬਿਜਲੀ ਦਾ ਸੱਪ ਆ। ਬਿਜਲੀ ਚਾਚੀ, ਬਿਜਲੀ ਹੁਣੇ ਲੈ। ਚਲੋ ਮੁੰਡਿਓ, ਪਹਿਲਾਂ ਬਿਜਲੀ ਵਾਲੇ ਨੂੰ ਸੋਧ ਕੇ ਆਈਏ। ਚਲੋ ਲੈ ਦੱਸ ਆਉਣਾ ਚਾਚੀ, ਫੇਰ ਮੈਂ। ਓਏ ਮੁੰਡਿਆ, ਹਾਂਜੀ, ਲੱਸੀ ਲਿਆ ਜਲੇ ਬਾਈ ਵਾਸਤੇ? ਹੁਣੇ ਲਿਆ ਜੀ। ਓਏ ਬਰਫ ਪਾ ਲਈ? ਹਾਂ। ਸਤਿ ਸ਼੍ਰੀ ਅਕਾਲ ਬਾਈ ਜਲੇ। ਓ ਹੀਰਿਆ, ਤੂੰ ਹਲੇ ਜਿਉਂਦਾ? ਓ ਮੈਨੂੰ ਪਾਪੀ ਨੂੰ ਕਿੱਥੇ ਮੌਤ ਆਉਂਦੀ ਹੈ, ਮੈਂ ਤਾਂ ਜਦੋਂ ਮਰਿਆ ਚਾਰ ਕੰਜਰਾਂ ਨੂੰ ਨਾਲ ਲੈ ਕੇ ਮਰੂ। ਇੱਕ, ਦੋ, ਤਿੰਨ। ਇਹਦੇ ਬਾਰੇ ਗੱਲ ਕਰਦਾ ਨਾ, ਮੈਂ ਤਾਂ ਕੁਦਰਤੀ ਗਿਣਤੀ ਕੀਤੀ ਸੀ, ਸਹਿ ਸੁਭਾਅ ਤੁਹਾਡੇ ਨਾਲ ਮਿਲ ਗਈ ਤੇ ਮੈਂ ਸਹਿ ਸੁਭਾਅ ਬੰਦਾ ਮਾਰ ਦਿੰਦਾ ਹੁੰਨਾ। ਡਰ ਗਿਆ, ਚੱਲ ਉੱਠ ਬਹਿ ਜਾ ਉੱਥੇ। ਜੈ ਲੱਕ ਸਿੱਧੀ ਕਰ। ਹੈ ਜਰਨੈਲ ਸਿਆਂ, 90 ਵਾਲੀ 3 ਨੰਬਰ ਬੈਰਕ ਕਿੰਨੀ ਲਾਟੇ ਵਾਲੀ ਆ ਬਈ, ਧਰਮ ਨਾਲ ਹਵਾ ਹਰੀ ਬਹੁਤ ਆ ਦੌਲਤਾ। ਇਹ ਕਿੱਦਾਂ ਗੱਲਾਂ ਮਾਰਦਾ, ਤੂੰ ਗਿਆ ਕਦੀ ਨਾਭੇ ਵਾਲੀ ਜੇਲ੍ਹ ਚ? ਇਹ ਸਵਾ ਗਿਆ ਨਾਭੇ ਵਾਲੀ ਜੇਲ੍ਹ ਚ, ਜੇ ਪਿੰਡ ਚ ਕੋਈ ਗੱਲਬਾਤ ਹੋ ਜਾਵੇ ਇੱਥੇ ਛਿੱਤਰ ਛਿੱਤਰ ਖਾ ਕੇ ਸਰ ਜਾਂਦਾ ਇਹਦਾ। ਸੁਣ ਲਿਆ, ਲੱਸੀ ਆਏ ਨਹੀਂ ਹਲੇ, ਗੱਲ ਬਦਲ ਗਿਆ। ਉਹ ਤੁਹਾਨੂੰ ਕਿੰਨੀ ਵਾਰੀ ਕਿਹਾ ਸੀ ਡਰਮ ਨੂੰ? ਕੌਣ ਹੈ? ਆ ਡਰਮ ਤਾਂ ਇੱਦਾਂ ਹੀ ਰੁਲਦਾ ਫਿਰਦਾ ਸੀ। ਸਤਿ ਸ਼੍ਰੀ ਅਕਾਲ ਬਾਈ। ਤੂੰ ਕੌਣ ਆ ਓਏ? ਮੈਂ ਰੋਕੀ। ਆ ਤੇਰੇ ਵਾਲਾਂ ਨੂੰ ਕੀ ਹੋਇਆ, ਚੁੰਡੀ ਸਾਂਡੀ ਲਾ ਗਈ? ਨਹੀਂ ਭਾਜੀ, ਉਹ ਭੂਰੇ ਕਰਾਏ ਸੀ ਸ਼ਹਿਰੋਂ। ਚਲੋ ਉੱਥੇ ਖੜਾ ਹੋ ਜਾ। ਹਾਂਜੀ, ਮੈਂ ਸੋਚ ਹੀ ਰਿਹਾ ਸੀਗਾ ਜੀ। ਜੱਲੇ ਬਾਈ ਚੱਲ ਛੇਤੀ ਘਰ ਚੱਲੀਏ। ਓਏ ਸਾਹ ਤਾਂ ਲੈ ਲੈ, ਕੀ ਹੋਇਆ? ਤੁਹਾਡੀ ਸੂਟੀ ਨੇ ਨਾ ਜ਼ਹਿਰ ਦੀ ਗੋਲੀ ਖਾ ਲਈ ਬਾਈ। ਤੁਹਾਡੀ ਸਵੀਟੀ ਨੇ ਜ਼ਹਿਰ ਦੀ ਗੋਲੀ ਖਾ ਲਈ ਬਾਈ। ਜ਼ਹਿਰ? ਸਵੀਟੀ! ਓਏ ਚੁੱਪ ਕਰੋ, ਹਾਲੇ ਮਰੀ ਨਹੀਂ ਉਹ। ਕਿੰਨੀਆਂ ਗੋਲੀਆਂ ਖਾਧੀਆਂ? ਮੇਰੇ ਖਿਆਲ ਖਾਧੀ ਆ ਜੀ। ਚੂਸ ਕੇ ਜਾਂ ਚਿੱਥ ਕੇ? ਖਾਣ ਵਾਲੀ ਚੀਜ਼ ਸੀ ਬਾਈ, ਉਹ ਤੋਂ ਰਿਹਾ ਨਹੀਂ ਗਿਆ, ਬੱਕਰੇ ਦੇ ਚਾਰ ਚ ਪਾ ਕੇ ਖਾ ਗਈ। ਚੱਲ ਚੱਲੀਏ, ਖੜਾ ਹੋਏ ਜੀ। ਅੱਜ ਤੋਂ ਬਾਅਦ ਬਿਜਲੀ ਗਈ ਨਾ, ਫਿਰ ਤੇਰੇ ਤੇ ਬਿਜਲੀ ਡਿੱਗੂਗੀ। ਸੁਖੀ ਸਾਈਡ ਉੱਠੋ ਡਾਕਟਰਾ, ਮੇਰੀ ਭੈਣ ਸਵੀਟੀ। ਭਾਜੀ ਜ਼ਹਿਰ ਦੀ ਮਾਤਰਾ ਬਹੁਤ ਜ਼ਿਆਦੀ ਸੀ, ਮਸਾਂ ਬਚਾਈ ਹੈ ਮੈਂ। ਡਾਕਟਰ ਸਾਹਿਬ, ਮੇਰੇ ਭਾਵੇਂ ਇਕੱਲੇ ਇਕੱਲੇ ਸਾਹ ਲੈ ਲਓ, ਪਰ ਮੇਰੀ ਭੈਣ ਨੂੰ ਬਚਾ ਲਓ। ਓਏ ਉਹ ਤੇਰੇ ਸਾਰੇ ਸਾਹ ਨਾ ਸਾਡੇ ਤੇਰੇ ਮਟਰੀ ਕੱਢ ਰਿਹਾ ਓਏ, ਮਾਰਦਾ ਇਕੱਲਾ। ਮੌਂਟੀ ਚੁੱਪ ਕਰ। ਸਵੀਟੀ ਤੂੰ ਇਹ ਦੱਸ, ਚਾਰ ਭਰਾਵਾਂ ਦੇ ਹੁੰਦਿਆਂ ਹੁੰਦਿਆਂ ਤੂੰ ਜ਼ਹਿਰ ਕਿਉਂ ਖਾਧੀ? ਹੁਣ ਇਸ਼ਾਰੇ ਦੇ ਕੇ ਕਰੀ ਜਾਣੀ ਆ? ਉਹ ਵੀ ਕੁਝ ਮੁੱਟਾ। ਜ਼ਹਿਰ ਦੀ ਕੜਵਾਹਟ ਨਾਲ ਇਹਦੀ ਜੀਭ ਪਲਟ ਗਈ, ਹੁਣ ਇਹ ਬੋਲ ਨਹੀਂ ਸਕਦੀ। ਪਰ ਡਾਕਟਰ ਸਾਹਿਬ ਇਹ ਪਤਾ ਕਿਵੇਂ ਚੱਲੇ ਕਿ ਇਹਨੇ ਜ਼ਹਿਰ ਕਿਉਂ ਖਾਧੀ? ਸਵੀਟੀ ਬੇਟਾ ਲਿਖ ਕੇ ਦੱਸ ਦੇ। ਲਿਖ ਕੇ ਨੇ ਸਵਾਲ ਦੱਸਣਾ? ਸਾਰੀ ਉਮਰ ਸਕੂਲ ਦਾ ਬੋਰੀ ਦੇਖਿਆ। ਚੱਲ ਬੇਟਾ ਇਸ਼ਾਰਿਆਂ ਨਾਲ ਹੀ ਦੱਸ ਦੇ।
ਕੀ ਹੋ ਗਿਆ ਸਵੀਟੀ ਤੈਨੂੰ? ਓਏ ਤੈਨੂੰ ਪਤਾ ਜ ਵੀ ਹੋ ਗਈ ਤੇਰਾ ਦਿਲ ਕੱਚਾ ਹੁੰਦਾ। ਪਾਜੀ ਇਹ ਦਿਲ ਦੁਲ ਦੀਆਂ ਗੱਲਾਂ ਕਰ ਰਹੀ ਹੈ। ਅੱਛਾ ਜੀ ਪੈਣੇ ਸਾਡੀ ਹੈ ਤੇ ਇਸ਼ਾਰੇ ਤੈਨੂੰ ਸਮਝ ਆਉਣਗੇ। ਸੁਖੀ ਬੇਟਾ ਜ਼ਰਾ ਬਾਹਰ ਆ ਤੇਰੇ ਨਾਲ ਗੱਲ ਕਰਨੀ ਹੈ। ਮੈਂ ਤੈਨੂੰ ਇੱਕ ਗੱਲ ਪੁੱਛਣੀ ਹੈ, ਸੱਚੋ ਸੱਚ ਦੱਸੀ। ਸਵੀਟੀ ਤੇਰੀ ਪੱਕੀ ਸਹੇਲੀ ਹੈ, ਕੁਛ ਤਾਂ ਤੈਨੂੰ ਉਹਨੇ ਦੱਸਿਆ ਹੀ ਹੋਣਾ। ਵੀਰ ਜੀ ਉਹਨੇ ਨਾ ਕਿਸੇ ਮੁੰਡੇ ਪਿੱਛੇ ਜ਼ਹਿਰ ਖਾਧੀ ਆ, ਕਹਿੰਦੀ ਮੇਰਾ ਰਾਂਝਾ ਮੈਨੂੰ ਛੱਡ ਗਿਆ, ਮੇਰਾ ਰਾਂਝਾ ਮੈਨੂੰ ਛੱਡ ਗਿਆ। ਉਹਦਾ ਵੀ ਗੁਨਾਹ ਕਿਆ ਸੀ ਤੇ ਮੈਂ ਇਸ ਕਬਰ ਤੋਂ ਬਚ ਗਿਆ ਸੀ? ਤੂੰ ਮੈਨੂੰ ਇੱਕ ਵਾਰੀ ਉਹਦਾ ਨਾਂ ਦੱਸ ਦੇ, ਮੈਂ ਟੱਕਰੇ ਕਰ ਦੂੰ ਟੱਕਰੇ। ਮੁੰਡਿਓ ਜ਼ਮੀਨ ਅਸਮਾਨ ਫੋਲ ਦਿਓ, ਓਏ ਉਸ ਬੰਦੇ ਨੂੰ ਲੱਭੋ ਜਿਹਨੇ ਮੇਰੀ ਭੈਣ ਨੂੰ ਖੁਆਰ ਕੀਤਾ। ਓਏ ਸਾਰਾ ਘਰ ਟੋਲੋ, ਪੂਰਾ ਘਰ ਫਰੋਲ ਦਿਓ, ਕੋਈ ਚਿੱਠੀ ਪੱਤਰ ਰੁਮਾਲ ਅੰਗੂਠੀ ਜਿਹਤੇ ਕਿਸੇ ਮੁੰਡੇ ਦਾ ਨਾਂ ਲਿਖਿਆ ਹੋਵੇ ਲੱਭ ਕੇ ਲਿਆਓ। ਜਾਓ ਕਿੱਥੋਂ ਮਿਲਿਆ ਤੈਨੂੰ? ਆਪਣੇ ਪਰਲੇ ਕਮਰੇ ਚੋ। ਕੀ ਬਾਤ ਹੈ, ਕਿੰਨੇ ਸਾਲਾਂ ਤੋਂ ਲੱਭ ਰਿਹਾ ਸੀ ਇਹਨੂੰ, ਮੇਰੇ ਪਿਆਰ ਦੀ ਨਿਸ਼ਾਨੀ ਕਸ਼ਮੀਰੋਂ ਨੇ ਦਿੱਤਾ ਸੀ ਮੈਨੂੰ, ਸੁਖੀ ਦੀ ਭੂਆ। ਕਸ਼ਮੀਰੋਂ ਸੀ ਯਾਰ, ਹੁਣ ਮੇਰੇ ਵੱਲ ਕੀ ਝਾਕੇ ਜਾਣਾ, ਅੰਦਰ ਜਾ ਕੇ ਲੱਭ। ਉਹ ਜਾ ਹੁਣ। ਕੁਛ ਮਿਲਿਆ? ਨਹੀਂ ਮਿਲਿਆ। ਹੈਂ? ਨਹੀਂ ਨਹੀਂ ਮਿਲਿਆ ਜੀ। ਤੈਨੂੰ ਆ ਕੀ ਮੂੰਹ ਤੇ ਆਟਾ ਜਿਹਾ ਪਾ ਕੇ ਆ ਗਿਆ? ਤੂੰ ਸਬੂਤ ਲੱਭਣ ਗਿਆ ਸੀ ਕਿ ਸੰਨੀ ਕਰਨ ਗਿਆ ਸੀ? ਬੇਵਕੂਫ ਕਿਸੇ ਥਾਂ ਦੇ, ਮਾਰ ਮਾਰ ਥੱਪੜ ਤੁਹਾਡਾ ਮੂੰਹ ਛਾਂਗ ਦੇਣਾ ਮੈਂ। ਆਖਰ ਸਵੀਟੀ ਦੀ ਲਵ ਸਟੋਰੀ ਸੀ, ਕੋਈ ਸਬੂਤ ਤਾਂ ਹੋਊ, ਲੱਭੋ। ਜਾ ਹੁਣ, ਮੇਰਾ ਮੂੰਹ ਕੀ ਦੇਖਦਾ? ਓਏ ਤੂੰ ਕੋਈ ਵੀ ਆ, ਓਏ ਜੈਲਾ ਤੇਰੇ ਡੱਕਰੇ ਡੱਕਰੇ ਕਰੂਗਾ। ਲੱਭੋ, ਚੱਲ ਬਾਈ ਚੱਲ ਬਾਈ। ਹਾਂ ਕੈਮਰਾ ਮਿਲਿਆ ਜਿਹੜਾ ਇੰਗਲੈਂਡ ਵਾਲੀ ਭੂਆ ਨੇ ਭੇਜਿਆ, ਇਹਦੇ ਚ ਵੀ ਕੋਈ ਸਬੂਤ ਨਿਕਲੂਗਾ। ਬਿਲਕੁਲ ਅਕਲ ਨਹੀਂ ਹੈ ਇਹਨੂੰ, ਦੇਖ ਲੈ ਦੇਖ। ਉਹ ਤੂੰ ਖਾ ਲੈ ਰਸਗੁੱਲੇ, ਜਿਹਦਾ ਯਾਰ ਜਸਪਾਲ ਪਟਵਾਰੀ ਹੋਵੇ ਨਾ ਉਹਨੂੰ ਡਰਨ ਦੀ ਲੋੜ ਨਹੀਂ। ਇਹ ਜਸਪਾਲ ਪਟਵਾਰੀ ਕੌਣ ਹੈ ਭਾਈ? ਹਾਂ ਇਹ ਤਾਂ ਉਹੀ ਆ ਜਿਹੜਾ ਆਪਣੇ ਪਿੰਡ ਪਟਵਾਰੀ ਲੱਗਿਆ। ਨੌਟੀ ਮੌਂਟੀ ਬਿਊਟੀ, ਇੱਕ ਗੱਲ ਯਾਦ ਰੱਖਣਾ, ਤੁਹਾਡੇ ਸਾਰਿਆਂ ਚੋਂ ਕੋਈ ਵੀ ਉਹਦੇ ਤੇ ਹੱਥ ਨਹੀਂ ਚੁੱਕੇਗਾ। ਉਹਦੀ ਗਰਦਨ ਮੈਂ ਆਪਣੇ ਹੱਥਾਂ ਨਾਲ ਵੱਢੂਗਾ। ਓਏ ਭਾਈ ਜੀ ਕੀ ਗੱਲ ਕਰੀ ਜਾਂਦੇ ਹੋ, ਮੈਂ ਤਾਂ ਡੋਲੇ ਫੜਕੀ ਜਾਂਦੇ ਨੇ। ਪਹਿਲਾਂ ਤੇਰੇ ਡੋਲੇ ਨਾ ਫੜਕਾ ਲਈਏ, ਉਹਨੂੰ ਬਾਅਦ ਚ ਦੇਖ ਲਾਂਗੇ। ਜਸਪਾਲ ਪਟਵਾਰੀ ਓਏ ਜੈਲਾ ਆ ਰਿਹਾ। ਕਿੱਥੋਂ ਆ ਗਿਆ? Mm-hmm.
ਚੱਲ ਅੰਦਰ ਓਏ ਜੈਲੇ ਦੀ ਭੈਣ ਨਾਲ ਆਸ਼ਕੀ ਚੜਾ ਦੀਏ ਸਿਵਿਆਂ ਦਾ ਇੰਤਕਾਲ ਤੇਰੇ ਨਾਂ ਤੇ ਬਾਈ ਜੀ ਤੁਸੀਂ ਵਿੱਚ ਨਾ ਆਓ ਮੈਨੂੰ ਪਟਵਾਰੀ ਨਾਲ ਗੱਲ ਕਰਨ ਦਿਓ ਪਟਵਾਰੀ ਜਸਪਾਲ ਮੈਂ ਆ ਫਿਰ ਬਾਈ ਜੀ ਤੁਸੀਂ ਇੱਕ ਪਾਸੇ ਰਹੋ ਜਸਪਾਲ ਜੀ ਕਦੇ ਮੇਰੀ ਭੈਣ ਨੂੰ ਰਸਗੁੱਲੇ ਖਵਾ ਕੇ ਕਦੇ ਮੇਰੀ ਭੈਣ ਤੋਂ ਰਸਗੁੱਲੇ ਖਾ ਕੇ ਤੂੰ ਕੀ ਸੋਚਦਾ ਸੀ ਬਚ ਕੇ ਨਿਕਲ ਜਾਏਗਾ ਨਾ ਮੁੰਡੋ ਨਾ ਮੌਂਟੀ ਗਿਣਤੀ ਓਏ ਇੱਕ ਦੋ ਚਾਰ ਖਾਲੀ ਖਾਲੀ ਇੱਕ ਦੋ ਅੱਛਾ ਤਾਂ ਹੀ ਨਹੀਂ ਤੈਨੂੰ ਮੇਰੇ ਬਣਾਏ ਲੱਡੂ ਚੰਗੇ ਲੱਗੇ ਤੂੰ ਬਗਾਨੀਆ ਕੋਲੋਂ ਰਸਗੁੱਲੇ ਖਾਂਦਾ ਸੀ ਮੌਂਟੀ ਦੱਸ ਕਦੋਂ ਆਊਗਾ ਓਏ ਚੱਲੇ ਬਾਈ ਮੈਨੂੰ ਪੰਜ ਤੋਂ ਗਾਉਂ ਦੀ ਹੋਣੀ ਮੇਰੇ ਯਾਰ ਚੱਲੇ ਬਾਈ ਮੌਤ ਦੀ ਸਜ਼ਾ ਇਹਦੇ ਵਾਸਤੇ ਬੜੀ ਛੋਟੀ ਹੈ ਇਹਨੂੰ ਕੋਈ ਵੱਡੀ ਸਜ਼ਾ ਦੇ ਮੈਂ ਕਹਿੰਦਾ ਇਹਦੇ ਮੱਥੇ 'ਚ ਗੋਲੀ ਮਾਰਨ ਨਾਲੋਂ ਨਾ ਆਪਣੀ ਭੈਣ ਦੀ ਡੋਲੀ ਮਾਰ ਇਹਦੇ ਮੱਥੇ 'ਚ ਯਾਰ ਕੌਣ ਸਵੀਟੀ ਮੈਂ ਨਹੀਂ ਕਿਸੇ ਸਵੀਟੀ ਨੂੰ ਜਾਣਦਾ ਮੁੱਕਰਨਾ ਨਹੀਂ ਓਏ ਮੁੱਕਰੇ ਹੋ ਜਿਹੜਾ ਝੂਠਾ ਹੋਵੇ ਪਹਿਲਾਂ ਮੇਰਾ ਜੁਰਮ ਸਾਬਤ ਕਰੋ ਉਹ ਵੀ ਕਿਸੇ ਮੋਤਬਰ ਬੰਦੇ ਸਾਹਮਣੇ ਮੈਨੂੰ ਤੇਰੀਆਂ ਕਰਤੂਤਾਂ ਤੇ ਪਹਿਲੇ ਸ਼ੱਕ ਸੀ ਮੈਨੂੰ ਭੋਲੀ ਕੱਦ ਹੀ ਕਹਿੰਦੀ ਸੀ ਕਿ ਪਟਵਾਰੀ ਹੁੰਦੇ ਹੀ ਉੱਡਦੇ ਭੌਰ ਨੇ ਭੋਲੀ ਭੌਰ ਦੇ ਦੋਸਤ ਵੀ ਭੌਰ ਉਹ ਪਮੱਕੜ ਨਾਲੇ ਹਰਮਨ ਨਾ ਪੱਕੀ ਮਾਸਟਰ ਨਹੀਂ ਆ ਕੋਈ ਕੱਚੀ ਸੇਵਾਦਾਰ ਨਹੀਂ ਜਿਹਨੂੰ ਮੂਰਖ ਬਣਾ ਦੋਗੇ ਹਾਂ ਜੇ ਆ ਗੱਲ ਸੱਚ ਹੋਈ ਨਾ ਮੈਂ ਤੇਰੇ ਤੋਂ ਵੀ ਵੱਡਾ ਚੰਨ ਚੜਾਉ ਉਹ ਯਾਰ ਜੇ ਕੋਈ ਗੱਲ ਹੋਊ ਤਾਂ ਹੀ ਆ ਦੇਖੋ ਏ ਮੈਂ ਤੁਹਾਨੂੰ ਦੋਹਾਂ ਨੂੰ ਇੱਥੇ ਹੋਰ ਕੋਈ ਗੱਲ ਨਹੀਂ ਕਰਨ ਦੇਣੀ ਹੁਣ ਸਾਰਾ ਫੈਸਲਾ ਹੋਊਗਾ ਸਰਪੰਚਣੀ ਦੇ ਸਾਹਮਣੇ ਚਲੋ ਦੇਖ ਕਾਕਾ ਇਸ ਗੱਲ ਦਾ ਫੈਸਲਾ ਸਵੀਟੀ ਕਰੂਗੀ ਜੇ ਤੂੰ ਗੁਨਾਹਗਾਰ ਨਿਕਲਿਆ ਤਾਂ ਤੈਨੂੰ ਇਹਦੇ ਨਾਲ ਵਿਆਹ ਕਰਾਉਣਾ ਪਊਗਾ ਕਰਾ ਲੂੰਗਾ ਜੀ ਵਿਆਹ ਵੀ ਉਹ ਕਹੇ ਤਾਂ ਸਹੀ ਮੈਂ ਤਾਂ ਉਹਨੂੰ ਜਾਣਦਾ ਤੱਕ ਨਹੀਂ ਤੁਸੀਂ ਬੁਲਾਓ ਉਹਨੂੰ ਕਿੱਥੇ ਆ ਸਬਰ ਰੱਖ ਆਊਗੀ ਤੇ ਤੁਸੀਂ ਸਾਰੇ ਜਾਣੇ ਪਹਿਲਾਂ ਉਹੀ ਸਹੀ ਬੈਠੇ ਹੋ ਫਿਰ ਯਾਰ ਮੈਨੂੰ ਤਾਂ ਤੁਹਾਡੇ ਪਿੰਡ ਵਾਲਿਆਂ ਦੀ ਨਹੀਂ ਸਮਝ ਆਉਂਦੀ ਬਾਦ ਹੀ ਪਏ ਹੋਏ ਹੋ ਇਹਦੇ ਚੌਥੇ ਦਿਨ ਪੰਚਾਇਤ ਚਾੜ ਲੈਣਗੇ ਕਿੱਥੇ ਐ ਓਏ ਹੋਏ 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 ਉਹ ਰੱਬਾ ਇਹੋ ਜਿਹਾ ਇਲਜ਼ਾਮ ਮੇਰੇ ਸਿਰ ਤੇ ਕਿਉਂ ਨਹੀਂ ਪਾਉਂਦਾ ਇਹੋ ਜਿਹਾ ਇਲਜ਼ਾਮ ਵੈਸੇ ਪੈਣਾ ਵੀ ਨਹੀਂ ਚਾਹੀਦਾ ਠੀਕ ਹੈ ਕੁੜੀਏ ਤੂੰ ਨਾ ਤੈਨੂੰ ਇਹ ਕਰਤੂਤ ਕਰਨ ਦੀ ਕੀ ਲੋੜ ਪਈ ਸੀ ਦੇਖ ਤਾਂ ਸਹੀ ਮਰ ਜਾਣੀ ਅੱਧੀ ਹੋਈ ਪਈ ਹੈ ਜੇ ਅੱਧੀ ਆਪਾਂ ਤਾਂ ਫਿਰ ਪਊਏ ਹੋਏ ਕਲੋਲਾਂ ਕਰਨੋ ਹਟਿਓ ਨਾ ਤੁਸੀਂ ਫਿਕਰ ਕਾਹਦੀ ਕਰਦੀ ਆ ਚਾਚੇ ਐਦ ਕਿ ਦੋ ਬੱਕਰੇ ਪਟਾ ਕੇ ਦੋ ਸਿਆਲ ਚ ਸਵੀਟੀ ਵਾਸਤੇ ਓ ਹੋ ਹੋ ਵਾਹਿਗੁਰੂ ਵਾਹਿਗੁਰੂ ਸਵੀਟੀ ਪੁੱਤ ਤੈਨੂੰ ਕਿਸੇ ਦੇ ਦਬਾ ਥੱਲੇ ਆਉਣ ਦੀ ਲੋੜ ਨਹੀਂ ਕਿਸੇ ਤੋਂ ਡਰਨ ਦੀ ਲੋੜ ਨਹੀਂ ਬਸ ਤੂੰ ਹਾਂ ਜਾਂ ਨਾ ਚ ਇਸ਼ਾਰਾ ਕਰ ਦੇ ਵੀ ਇਸ ਮੁੰਡੇ ਪਿੱਛੇ ਜ਼ਹਿਰ ਖਾਧੀ ਸੀ ਤੂੰ ਇਹੋ ਜਿਹਾ ਜਸਪਾਲ ਤੈਨੂੰ ਕਿੱਥੇ ਮਿਲਣਾ ਸਵੀਟੀ ਉਹ ਜਸਪਾਲ ਤਾਂ ਐਵੇਂ ਵਿੰਗਾ ਟੇਢਾ ਜਿਹਾ ਸੀ ਇਹੋ ਜਿਹੇ ਸੋਹਣੇ ਸੁਨੱਖੇ ਸਰਦਾਰ ਨੂੰ ਨਾ ਹੱਥੋਂ ਨਾ ਜਾਣ ਦੇ ਸਵੀਟੀ ਪੁੱਤ ਹਾਂ ਜਾਂ ਨਾ ਜੇ ਇਸ਼ਾਰਾ ਕਰ ਫੈਸਲਾ
ਉਹ ਮੈਂ ਤੈਨੂੰ ਜਾਣ ਤੱਕ ਨਹੀਂ ਝੂਠ ਬੋਲਦੀ ਆ ਇਹ ਅੱਛਾ ਜੀ ਝੂਠ ਬੋਲਦੀ ਆ ਇਹ ਉਹਦੇ ਤਾਂ ਹੋਟਲ 'ਚ ਇਹਦੇ ਮੂੰਹ 'ਚ ਰਸਗੁੱਲੇ ਠੂਸਦਾ ਸੀ ਤੇ ਅੱਜ ਕਹਿੰਦਾ ਮੈਂ ਜਾਣਦਾ ਨਹੀਂ ਇਹਨੂੰ ਬਸ ਚਾਚੀ ਰਹਿਣ ਦੇ ਵਿਆਹ ਨੂੰ ਮੈਂ ਇੱਕ ਗੋਲੀ ਮਾਰ ਕੇ ਹੁਣੇ ਇਹਦਾ ਨਿਬੇੜਾ ਕਰ ਦਿੰਦਾ ਬੇ ਅਕਲ ਨੂੰ ਹੱਥ ਮਾਰ ਮੁੰਡਿਆ ਤੜਕੇ ਇਹਨਾਂ ਦੇ ਨੰਦ ਪੜਾਓ ਤੇ ਉਦੋਂ ਤੱਕ ਇਹ ਪਟਵਾਰੀ ਨੂੰ ਤੇ ਇਹਦੇ ਨਾਲ ਦੇ ਲੰਗੂਰ ਜੇ ਨੂੰ ਪਟਵਾਰ ਖਾਨੇ 'ਚ ਨਜ਼ਰਬੰਦ ਰੱਖੋ ਇਸ ਪਿੰਡ 'ਚ ਨਾ ਕੋਈ ਆਵੇ ਨਾ ਕੋਈ ਜਾਵੇ ਸਾਰੇ ਪਿੰਡ ਦਾ ਟੈਲੀਫੋਨ ਬੰਦ ਕਰ ਦਿਓ ਤਾਂ ਕਿ ਇਸ ਪਿੰਡ ਦਾ ਕੋਈ ਮਾਹੌਲ ਖਰਾਬ ਨਾ ਕਰੇ ਤੇ 5-7 ਬੰਦੇ ਇਹਨਾਂ ਦੀ ਨਿਗਰਾਨੀ ਤੇ ਲਾ ਦਿਓ ਹਰਮਨ ਹਰਮਨ ਮੈਂ ਉਹ ਕੁੜੀ ਨੂੰ ਜਾਣਦਾ ਤੱਕ ਨਹੀਂ ਮੈਨੂੰ ਇਹ ਨਹੀਂ ਸਮਝ ਆ ਰਹੀ ਮੇਰੇ ਤੇ ਝੂਠਾ ਇਲਜ਼ਾਮ ਕਿਉਂ ਲਾਇਆ ਜਾ ਰਿਹਾ ਹੱਦ ਹੁੰਦੀ ਯਾਰ ਹਰਮਨ ਮੈਨੂੰ ਗਲਤ ਫਸਾਇਆ ਜਾ ਰਿਹਾ ਅੱਛਾ ਗਲਤ ਫਸਾਇਆ ਜਾ ਰਿਹਾ ਹੁਣ ਝੂਠੀਆਂ ਦਲੀਲਾਂ ਨਾ ਦੇ ਸਾਰੇ ਪਿੰਡ ਸਾਹਮਣੇ ਤੇਰਾ ਕਸੂਰ ਸਾਬਤ ਹੋ ਚੁੱਕਿਆ ਠੀਕ ਆ ਫਿਰ ਹੁਣ ਮੈਂ ਵੀ ਉਸੇ ਜੰਝਕਾਰ ਉਸੇ ਵਕਤ ਉਸ ਨਾਲ ਵਿਆਹ ਕਰਾਉਂ ਜਿਹੜਾ ਮੇਰੇ ਨਾਲ ਕਰਾਉਣਾ ਚਾਹੁੰਦਾ ਹਰਮਨ ਚਾਚਾ ਜੀ ਦੇ ਦਿਓ ਸੁਨੇਹਾ ਉਹਨੂੰ ਹਾਜੇ ਬਰਾਤ ਲੈ ਕੇ ਕਦੇ ਸ਼ਿਮਲੇ ਗਿਆ ਹੋਵੇ ਫੇਰ ਪਤਾ ਲੱਗੇ ਚੱਲ ਵੀਰਾ ਚੱਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਲਾ ਪਟਵਾਰਖਾਨਾ ਕਿੱਥੇ ਹੈ ਜੀ ਆਪਣੇ ਹਾਈ ਸਕੂਲ ਕੋਲ ਮੰਦਰ ਕੋਲ ਜੀ ਇੱਕ ਤਾਂ ਤੁਹਾਡੇ ਪਿੰਡ 'ਚ ਗਰਮੀ ਬਹੁਤ ਹੈ ਗਰਮੀ ਦਾ ਟਾਈਮ ਹੈ ਜੀ ਹੁਣ ਕਾਹਦਾ ਟਾਈਮ ਹੈ ਮੈਨੂੰ ਲੱਗਦਾ ਸ਼ਿਮਲੇ ਤੋਂ ਆਇਆ ਤਾਂ ਗਰਮੀ ਲੱਗਦੀ ਹੈ ਮੈਨੂੰ ਸਾਫ਼ ਸੂਫ ਤਾਂ ਕਰ ਲਿਆ ਕਰ ਚੱਕੀ ਤਾਂ ਫਰੀ ਜਾਂਦਾ ਕਮਾਲ ਹੈ ਪਟਵਾਰਖਾਨੇ 'ਚ ਵੀ ਸਿਕਿਉਰਿਟੀ ਲੱਗ ਗਈ ਕਿੱਧਰ ਅੰਦਰ ਪਟਵਾਰਖਾਨਾ ਬੰਦ ਆ ਅੱਜ ਮੈਂ ਕਹਿੰਦਾ ਤੁਹਾਡੇ ਮਾੜੇ ਦਿਨ ਚੱਲਦੇ ਆ ਜਿਹੜੇ ਪਟਵਾਰੀਆਂ ਨੂੰ ਵੀ ਪਟਵਾਰਖਾਨੇ 'ਚ ਨਹੀਂ ਜਾਣ ਦਿੰਦੇ ਤੈਨੂੰ ਕਿਹਾ ਨਾ ਪਟਵਾਰਖਾਨਾ ਬੰਦ ਆ ਪਟਵਾਰੀ ਛੁੱਟੀ ਤੇ ਆ ਛੁੱਟੀ ਤੇ ਸੀ ਆ ਗਿਆ ਹੁਣ ਉੱਥੇ ਦੇਖੀ ਆਪਣੇ ਪਟਵਾਰੀ ਵਾਲੇ ਜਾ ਚਲਾ ਜਾ ਤੂੰ ਜਸਪਾਲ ਜਾ ਚਲੇ ਆ ਜਾ ਮੈਂ ਤਾਂ ਮਾਰਨਾ ਬਣਾ ਲਈ ਜਾਨਾ ਵੀਰੇ ਯਾਰ ਐਂ ਕਿਉਂ ਕਰਦੇ ਜਾਨਾ ਬਈ ਉਹ ਪਟਵਾਰੀ ਤੂੰ ਕਿੱਧਰ ਦੇਖਿਆ ਪਛਾਣ ਲਿਆ ਨਾ ਅਗਲੇ ਨੇ ਤੂੰ ਯਾਰ 20,000 ਭੇਜਿਆ ਹੀ ਨਹੀਂ ਪੈਸੇ ਪੂਸੇ ਹੈ ਨਹੀਂ ਮੇਰੇ ਕੋਲ ਯਾਰ ਅੱਛਾ ਉਦੋਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਹੈ ਸਾਰੇ ਪਿੰਡ 'ਚ ਰੌਲਾ ਪਾ ਦੂੰ ਮੈਂ ਵੀ ਅਸਲੀ ਪਟਵਾਰੀ ਤਾਂ ਮੈਂ ਹਾਂ ਇਹ ਤਾਂ ਨਕਲੀ ਜੇ ਕਾਗਜ਼ ਬਣਾ ਕੇ ਮੇਰੀ ਥਾਂ ਤੇ ਲੱਗਿਆ ਬੈਠਾ ਆਹੋ ਸ਼ਾਇਦ ਤੇਰੀ ਇਸੇ ਗੱਲ ਦੇ ਪਿੰਡ ਵਾਲੇ ਤੈਨੂੰ 20,000 ਦੇ ਦੇਣ ਨਾ ਪਿੰਡ ਵਾਲੇ ਕਿਉਂ 20,000 ਤਾਂ ਤੈਨੂੰ ਮੈਂ ਦੇ ਦੂੰ ਬਾਈ ਪਾ ਦੇ ਰੌਲਾ ਕੋਈ ਦਾ ਮਤਲਬ ਅਸਲੀ ਜਸਪਾਲ ਪਟਵਾਰੀ ਤੂੰ ਹੈ ਹੋਰ ਕੀ ਕੱਲੇ ਕੱਲੇ ਨੂੰ ਦੱਸੂ ਜਾ ਕੇ ਸਾਰਿਆਂ ਕੋਲ ਰੌਲਾ ਪਾ ਕੇ ਛੱਡੂ ਤੇ ਸਵੀਟੀ ਨੇ ਜ਼ਹਿਰ ਵੀ ਤੇਰੇ ਕਰਕੇ ਖਾਧਿਆ ਜ਼ਹਿਰ ਸਵੀਟੀ ਨੇ ਜ਼ਹਿਰ ਖਾ ਲਈ ਹਾਏ ਸਵੀਟੀ ਕਿੱਥੇ ਹੈ ਸਵੀਟੀ ਅਰੇ ਤੈਨੂੰ ਸਵੀਟੀ ਦੇਖ ਦਿਆ ਵੀਰੇ ਨਾ ਸਮਾਨ ਸਕੂਟਰ ਤੇ ਆ ਜਾ ਪਾਲ ਵੀਰੇ
ਬੰਦਾ ਜਿੱਦੀ ਬਹੁਤ ਆ ਤੂੰ ਰੌਲਾ ਤਾਂ ਪੱਕਾ ਪਾਏਗਾ ਮੈਨੂੰ ਪਤਾ ਇਹ ਵੀ ਬੈਠੂ ਨਹੀਂ ਰੱਖਦਾ ਜੀ ਬਸ ਠੀਕ ਹੈ ਸਵੀਟੀ ਮੇਰਾ ਪਹਿਲਾ ਪਿਆਰ ਹੈ ਉਹਦੇ ਬਿਨਾਂ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ ਆ ਤਾਂ ਮੈਨੂੰ ਕਿਤੇ ਜਾਣਾ ਪੈ ਗਿਆ ਐਮਰਜੈਂਸੀ ਨਹੀਂ ਮੈਂ ਨਹੀਂ ਇੱਕ ਮਿੰਟ ਵੀ ਸਵੀਟੀ ਤੋਂ ਦੂਰ ਹੁੰਦਾ ਸੀ ਆ ਕਿੱਥੇ ਆ ਗਈ ਪਲੀਜ਼ ਤੂੰ ਸਾਡੀ ਸਵੀਟੀ ਨੂੰ ਕਿੰਨਾ ਪਿਆਰ ਕਰਦਾ ਹੈ ਓਏ ਐਨਾ ਜੀ ਕਿੰਨਾ ਐਨਾ ਜੀ ਇਹ ਕੀ ਗੱਲ ਬਣੀ ਮੋਟਾ ਮੋਟਾ ਜਾਂ 2 ਕੁ ਕੁਇੰਟਲ ਲਾ ਲਓ ਜੀ ਹਾਂ ਬਾਸਮਤੀ ਕਿ ਟੋਟਾ ਬਾਸਮਤੀ ਬਹਿ ਜਾ ਬਾਈ ਜੀ ਇੱਕ ਅੱਧਾ ਪੈਗ ਹੀ ਲਵਾ ਦਿਓ ਜੀ ਹੁਣ ਤੁਹਾਡਾ ਜੀਜਾ ਤਾਂ ਮੈਂ ਬਣੀ ਜਾਣਾ ਜੀ ਇੱਧਰ ਮੂੰਹ ਕਰ ਜੀਜਾ ਇਸ ਪਿੰਡ 'ਚ ਇੱਕੋ ਹੀ ਹੈ ਉਹ ਹੈ ਜੈਲਾ ਐ ਕੋਈ ਬੰਦਾ ਆਪਣਾ ਜੀਜਾ ਕਿਵੇਂ ਹੋ ਸਕਦਾ ਜੀ ਅਸੀਂ ਕਿਸੇ ਨੂੰ ਜੀਜਾ ਬਣਾ ਨਹੀਂ ਸਕਦੇ ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਜੀ ਜਦੋਂ ਤੁਹਾਡੀ ਭੈਣ ਹੋ ਸਕਦੀ ਹੈ ਫਿਰ ਜੀਜਾ ਵੀ ਤਾਂ ਹੋ ਹੀ ਸਕਦਾ ਜੀ ਉਹ ਤੈਨੂੰ ਕਿਹਾ ਅਸੀਂ ਕਿਸੇ ਨੂੰ ਜੀਜਾ ਕਹਿ ਨਹੀਂ ਸਕਦੇ ਚਲੋ ਤੁਸੀਂ ਨਾ ਕਹੋ ਪਰ ਆ ਪੈਨਸਲ ਜੀ ਤਾਂ ਕਹਿ ਸਕਦੀ ਹੈ ਮੈਂ ਨਹੀਂ ਕਹਿੰਦਾ ਇਹਨੂੰ ਜੀਜਾ ਉਹਨੂੰ ਭਾਵੇਂ ਕਹਿੰਦਾ ਭਾਈ ਗੱਲ ਇਹਦੇ ਠੀਕ ਆ ਉਹ ਵੇਖਣ ਨੂੰ ਲੱਗਦਾ ਤਾਂ ਹੈ ਸਾਡਾ ਜੀਜਾ ਫਿਰ ਇਹਦਾ ਕਰ ਦਈਏ ਘੋਗਾ ਚਿੱਤ ਦੱਸ ਭਾਈ ਕੀ ਕਰੀਏ ਮੈਂ ਇਹਨੂੰ ਮਾਰਨਾ ਚਾਹੁੰਦਾ 3 ਤਰੀਕਿਆਂ ਨਾਲ ਜਾਂ ਤਾਂ ਪਾਣੀ 'ਚ ਡੋਬ ਕੇ ਜਾਂ ਕਰੰਟ ਲਾ ਕੇ ਜਾਂ ਇਹਨੂੰ ਟੋਕੇ ਨਾਲ ਵੱਢ ਕੇ ਦੱਸੋ ਤੈਨੂੰ ਕਿਵੇਂ ਮਾਰੀਏ ਜਿਵੇਂ ਕੱਚਾ ਜਿਹਾ ਕਰੀ ਜਾਂਦੇ ਹੋ ਜੀ ਮੈਂ ਤਾਂ ਸ਼ਰਮ ਨਾਲ ਹੀ ਮਰ ਜਾਣਾ ਸ਼ਰਮ ਨਾਲ ਤਾਂ ਹਲੇ ਤੱਕ ਜੈਲਾ ਬਾਈ ਨਹੀਂ ਮਰਿਆ ਤੂੰ ਕਿੱਥੋਂ ਮਰ ਜਾਏਗਾ ਸ਼ਰਮ ਨਾਲ ਮੌਂਟੀ ਭਾਈ ਮੈਨੂੰ ਗੋਲੀ ਮਾਰ ਦੋ ਹੈ ਕਮਲਾ ਗੋਲੀ ਆਉਂਦੀ ਹੈ 125 ਰੁਪਏ ਦੀ ਤੇ ਇਹ ਸਾਨੂੰ ਪੈਂਦਾ 27 ਰੁਪਏ 75 ਰੁਪਏ ਦਾ ਇਹਨੂੰ ਤਾਂ ਫਾਹਾ ਦੇ ਕੇ ਮਾਰੋ ਫਾਹਾ ਉਪਰੇ ਲੈ ਜਾਓ ਕੱਪੜੇ ਨਾ ਗੰਦੇ ਕਰ ਦਿਓ ਖਿੱਚੋ ਤੈਨੂੰ ਪਤਾ ਨਹਿਰ ਮੇਰੇ ਨਾਨਕਿਆਂ ਦੇ ਜਮਾਂ ਕੋਲ ਦੀ ਆਉਂਦੀ ਆ ਹਾਂ ਸੱਚ ਚਨਾਰਥਲ ਤੁਹਾਡੀ ਕੀ ਰਿਸ਼ਤੇਦਾਰੀ ਆ ਭੂਆ ਜੀ ਵਿਆਹ ਹੋਏ ਨੇ ਕਿਉਂ ਤੁਹਾਡੇ ਭੂਆ ਜੀ ਮੇਰੀ ਮਾਸੀ ਜੀ ਦੀ ਦਰਾਣੀ ਨੇ ਅੱਛਾ ਜੀ ਫਿਰ ਤਾਂ ਉਹਨਾਂ ਨੂੰ ਵਿਚੋਲਣ ਪਾ ਲੈਂਦੇ ਆਪਾਂ ਅੱਛਾ ਵਿਚੋਲਣ ਦੀ ਕਸਰ ਆ ਹੁਣ ਕੋਈ ਸਾਡੇ ਘਰੇ ਤਾਂ ਰੋਕੇ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਤੁਹਾਡੇ ਘਰੇ ਨਹੀਂ ਸ਼ੁਰੂ ਹੋਈਆਂ ਬਸ ਬਾਪੂ ਦੇ ਮੰਨਣ ਦੀ ਦੇਰ ਸੀ ਹੁਣ ਕਰਤੀ ਹਾਂ ਉਹਨੇ ਹੁਣ ਪੂਰੀਆਂ ਤਿਆਰੀਆਂ ਪਰ ਮੈਂ ਸੋਚਦੀ ਹਾਂ ਵੀ ਮੈਂ ਤੁਹਾਡੇ ਨਾਲ ਵਿਆਹ ਨਾ ਕਰਾਵਾਂ ਅੱਛਾ ਜੀ ਪੁੱਛ ਸਕਦਾ ਕਿਉਂ ਮੈਨੂੰ ਨਾ ਤੁਹਾਡੀ ਚਿੱਠੀਆਂ 'ਚ ਲਿਖਾਈ ਬਹੁਤ ਸੋਹਣੀ ਲੱਗਦੀ ਆ ਜੇ ਆਪਣਾ ਵਿਆਹ ਹੋ ਗਿਆ ਫਿਰ ਥੋੜ੍ਹਾ ਤੁਸੀਂ ਮੈਨੂੰ ਚਿੱਠੀਆਂ ਲਿਖੋਗੇ ਮੈਂ ਥੋੜ੍ਹੀ ਲਿਖਦਾ ਉਹ ਤਾਂ ਸਨੀ ਲਿਖਦਾ ਹਾਏ ਮਜ਼ਾਕ ਕਰਦਾ ਮੈਂ ਹੀ ਲਿਖਦਾ ਵਿਆਹ ਤੋਂ ਬਾਅਦ ਵੀ ਨਾ ਰੋਜ਼ ਸਵੇਰੇ ਤੇਰੇ ਸਿਰਹਾਣੇ ਥੱਲੇ ਚਿੱਠੀ ਪਈ ਹੋਇਆ ਕਰੂ ਪੜ੍ਹ ਲਿਆ ਕਰੀ ਫਿਰ ਠੀਕ ਆ ਕੁਲਫੀ ਖਾਣੀ ਆ
अद्धी अद्धी खाइए। ओए होए ਪ੍ਰਾਹੁਣਿਆ ਖਿੱਚ ਲਈ ਤਿਆਰੀ ਕਰ ਲੈ ਦਾਤਣ ਦੂਤਣ ਚੱਲ ਕਰਾਈਏ ਫਿਰ ਤੇਰੇ ਲਾਵਾਂ ਫਿਰ ਵਿਆਹ ਤਾਂ ਨਹੀਂ ਮੈਂ ਕਰਾਉਂਦਾ ਕਰ ਲਾ ਦੇ ਤੂੰ ਜੋ ਹੁੰਦਾ ਕਿਉਂ ਮੌਤ ਨੂੰ ਮਾਸੀ ਕਹਿਣਾ ਗਿੱਦੜਾਂ ਵਾਲੀ ਜ਼ਿੰਦਗੀ ਨਾਲੋਂ ਸ਼ੇਰ ਦੀ ਮੌਤ ਲੱਖ ਦਰਜੇ ਚੰਗੀ ਆ ਉਹ ਮੈਂ ਤੈਨੂੰ ਗੋਲੀ ਮਾਰ ਦੂੰ ਮਾਰ ਲੇਗਾ ਮਾਰ ਹਾਂ ਮੋਂਟੀ ਹਾਂ ਭਾਈ ਤੂੰ ਜਾਦੂਗਰ ਔਰ ਤੋਤੇ ਵਾਲੀ ਕਹਾਣੀ ਸੁਣੀ ਆ ਹਾਂ ਭਾਈ बेवकूफ ए जादूगर है ए दा तोता है तोता ए दी जान तोते च है भैया तो पटवारी आ मेरा जी करदा इन्ना दी जगह मैं तैनू गोली मार दा तोता जी आओ चलिए ए तेरे पीछे आप ही आ जू चल ओ आ जा जादूगर तेरे तोते दे खंभ खलारे ले ਜੱਲੇ ਬਾਈ ਆ ਤਾਂ ਕਮਾਲ ਹੀ ਕਰਤੀ ਮੈਂ ਸਵੇਰ ਦਾ ਸੋਚ ਰਿਹਾ ਸੀ ਮੈਨੂੰ ਯਾਦ ਨਹੀਂ ਆ ਰਿਹਾ ਸੀ ਹੁਣੇ ਯਾਦ ਆਇਆ ਆਪਾਂ ਲਾ ਲੋਹਾ ਫਿਲਮ ਦੇ ਵਿੱਚ ਨਹੀਂ ਧਰਮਿੰਦਰ ਨੂੰ ਐ ਲਮਕਾਇਆ ਹੋਇਆ ਸੀ ਇਸ ਹਿਸਾਬ ਨਾਲ ਤੁਸੀਂ ਤਾਂ ਫਿਰ ਸਾਡੇ ਅਮਰੀਸ਼ਪੁਰੀ ਹੋਏ ਨਾ ਗੱਲ ਕਾਕਾ ਤੂੰ ਸੋਹਣੀ ਕੀਤੀ ਐ ਅਮਰੀਸ਼ਪੁਰੀ ਸਾਹਿਬ ਮੇਰੇ ਗੁਰੂ ਨੇ ਪਰ ਛੁੱਟੇਗਾ ਤੂੰ ਵਿਆਹ ਤੋਂ ਬਾਅਦ ਹੀ ਹਾਂਜੀ ਹਾਂਜੀ हाँ भाई पटवारी हाँ तेरी भी निकल आई लॉटरी हाँ जिवे तेरा तीर कद्दू च बच गया पर तू अज किधर टुकड़ा मैं इसे पिंड जंज घर च जंज घर ओ मेरे नाल मखौल च ना कर इत्थे खड़े खड़े दा इंतकार कर दूं मैं मखौल नूं तू मेरी साली लगना वा मैं मुर्गा बना के पिछवाड़ा कुटूं जंज घर दा आपां टुकणा अज ओ व्यंदरो क्यों लड़ी जाने आपस विच तरखेड़ी जांच घर च दो कुड़ियां दे ब्याह ने चंगा कीता पाउ तां छड़े नहीं तां इत्थे ते परातां दे सिर पाट जाने ही अज ओला फिर मास्टर आप पता साडू साडू होए चलो भाई चक दे फटे आ भी प्रौणिया तू किवें सिर सुट के बैठा जरा उत्ते नजरा चाक के ता देख बाहर दाज नाल भरी हुई ट्राली अकल और जोबन नाल भरी हुई स्वीटी उत्तो जैला बनूंगा तेरा जीजा जीजा सॉरी यार तू बनेगा जैले दा जीजा होर तेनू बड़े में चाहिए दे ने तेनू देख देख लोग राह छड्डा कर गए आ गया जैले का जीजा ओ गया जैले का जीजा हां भाभी तेरे पिछे सी सौ रब दी जमा ही लुकी पई सी पता ही नहीं लग गया भाभी जी चंद का टुकड़ा लग रहे हो वैसे
क्यों जस ओ यकीन आ तेरी गल्लां दे मरदा बंदा कितने झूठ बोलदा आ नाले चले भाई कट होया ही नहीं कट नु असे टूर्नामेंट करा रहे हैं ओ पर नहीं चले भाई अपन सारे बंदे नोटी दा सद्दा दित्ता सी आया अपने कोई है ही नहीं फिर की होया असी सारे पिंड दे घरां च जाके ठूस ठूस के उन्हां नु रोटी खवावांगे ओए ढोल आलिया मारो ढोल ते डगा देख काका तेरे कारे नाल पहले ही पिंड साड़ी बहुत बेइज्जती होगी हुण लोकां तों होर थू थू ना करवा सुखी सांदी साड़ी धी दा ब्याह सिरे चढ़ लैण दे चाचा जी हां दस हरमन मैनू ये नहीं पता भी वह कुड़ी ने झूठ क्यों बोलिया पर तू अखा च अखा पा के दस तेन लगता तेरा जसपाल गलत हो सकता तू मेरे ना व्याह नहीं करा कोई गल नहीं पर लोगों दल्ला चाहे अपनी जिंदगी बर्बाद ना कर बैंड सुन पिंड च मेरी बरात आ गई है मेरी मन तू चुपचाप स्वीटी ना व्याह करा ला प्यार ता तू गवा ही लिया हुण यार नू ता बचा ला ओ जेलिया आ सांभू अपने जवाई नू ओए जीजे तेरी मुलाकात दा टाइम खत्म हो गया ओए आजा चलो पुत्र के चढ़ावा तेरे दोस्त नू गड्डी ओए सुनाओ कोई गाउन पानी ओए पा चलिया लंगा आ जाओ भाई आ जाओ वेलकम सत श्री अकाल जी सारेयां नू सत श्री अकाल जी आ जाओ सत श्री अकाल कुड़ियो कटाओ रिवल अंदर पकौड़े ठंडे हो जांदे आ एवें किवें पहला थाल च 1100 रुपया धरो इक खाएगी मेरे कोलों करदी की चुई जी दे दांगे तेनू 1100 भी फड़ा इधर कैंची पकाई मारी ता हरमन दा व्याह जिहड़ा पटवारी भरपूर सिंह नाल होना ओ जोगा तू इन्ने जोगा नहीं आउणा रिक्शा ते बराबरी पटवारी दे नाल मेरी मत वजी मैं तेरी बराबरी करावा पटवारी दस पास मैं बीए बीएड की थी यार ओ तेरे महीने दी तनखा मैं एक घंटे च कमा लेना आहो बड्डा मास्टर दस दिया कमाई आ वेख उपरली कमाई दे नोट आ वेखो जी हक लाल दी कमाई दे दसां दसां दे हुंदे जे नाल गल सुनो जे तुसीं इहो कड़ी घोलनी सी ते मैनूं को सुनेहा कल्या सी तुसीं तैनूं सुनेहा किने भेजिया ओए आकू दूजा खलोता जिहड़ा बोलदा नहीं ओह कुआं बण के खलोता हुण मैनू हरमन ने मेरी भतीजी ने खुद कहा के टाके मेरे व्याह दा सुनेहा दे दियो ओए बेलड़ा ओए कड़म चौधरी निकम्मिया सारे पिंड दी नजायज जिम्मेवारी ना चक्या कर ओए हरमन ने मैनू कहा सी आप दे सगे चाचे नू अच्छा लेखा ला गया माइटा कोई नहीं अगे तो ख्याल रखूंगा शाल रख दे ते लग दे मैं चपेट मारनी तेरे मुंह ते मैं की करा हुण तू चल ठंडे ठंडे स्कूल नाले कानू छुट्टी मारनी आ हले दूजा पीड़ तो चलता होगा मैं फिर मोड़ा ही रिश्का चुप कर जा मेरे को चपेड़ ना खाई चोर नो भंड कौली वेखो सरदार जी मेहनत वाली गल है मेरी साक्ष कीरी सारी नाल आई है
एक करी मेरे ना ब्याह कर दो हर मंदर तुम हफ्ते बाद पामे तलाक ले लियो खर्चा तेरी मैं मजाल दी टोटे शतरंगू बता जाना ताऊ दा मन का तोड़ दूँ तेरा मैं लाओ फिर देखो मजाल दा चलवा चल सारथी हाँ जी ए रिक्शा अंदर जय श्री राम खर तेरी चौड़ दी सुनो ए साड़ी हरमन दा ब्याह हो रहा पटवारी भरपूर सिंह नाल ओए मास्टरा कोई इतराज नहीं मैनू कहदा इतराज है जी जिदा तुही कहो बस ये भी मैं ते दिहाड़ी भी भन्नी आई दी ते मैं ते टिफिन भी नहीं लिया जी बस रोटी लग ले ते मैं छक के निकलना जी फिर बधाई है जी चल कोई ना दिल छोटा ना कर मास्टर मेरा सरवाल ही सही रोटी रोटी खा के जाइए अच्छी तरह है बाद च मिठाई भी लियाओ को पाके ਕਿੱਥੇ ਬੈਠਾ ਪਰਸ ਰੱਖਣ ਜੋਗੀ ਜਗ੍ਹਾ ਵੀ ਨਹੀਂ ਛੱਡੀ ਹੋਈ ਚਲੋ ਬਾਈ ਆਨੰਦ ਕਾਰਜਾਂ ਦਾ ਟਾਈਮ ਹੋ ਗਿਆ ਓ ਜੀ ਜਾ ਫਸੀ ਨੂੰ ਫਟਕਣ ਕਿਹਾ ਉੱਠ ਖੜ ਓਹੋ ਮੇਰਾ ਸਾਊ ਜੀ ਜਾ ਉੱਠ ਬੜਾ ਸਾਊ ਹੈ ਤੂੰ ਆਏ ਨਾ ਘਰ ਆ ਜਾ ਮੇਰਾ ਸਾਊ ਜੀ ਜਾ ਚੱਲ ਹਰਮਨ ਪੁੱਤ ਆਨੰਦ ਕਾਰਜਾਂ ਵਾਸਤੇ ਚੱਲੀਏ ਸਵੀਟੀ ਕੀ ਹੋਇਆ ਸਵੀਟੀ ਨੇ ਵਿਆਹ ਕਰਾ ਲਿਆ ਕਿਸੇ ਹੋਰ ਨਾਲ ਸਵੀਟੀ ਤੂੰ ਕਿਸੇ ਹੋਰ ਨਾਲ ਹੀ ਵਿਆਹ ਕਰਾਉਣ ਲੱਗੀ ਹੈ ਤੇਰੇ ਆਪਣੇ ਜਸਪਾਲ ਨੂੰ ਭੁੱਲ ਗਈ ਇਹ ਕੀ ਭਸੂੜੀ ਹੈ ਬਈ ਜਸਪਾਲ ਨਾ ਇਹ ਜਸਪਾਲ ਹੈ ਤਾਂ ਉਹ ਕੌਣ ਹੈ ਆਉਣ ਪਿਆ ਇਹ ਵੀ ਕੜਮਾਸ ਹੁਣ ਆਉਣਾ ਹੀ ਨਜ਼ਾਰਾ ਚਲੋ ਦਿਹਾੜੀ ਕਿਸੇ ਬੰਨੇ ਤੇ ਲੱਗੀ ਇਦਾਂ ਕਰ ਗਰਮ ਨਾਮ ਤੇ ਸ਼ਾਹੀ ਪਨੀਰ ਲਿਆ ਪਾ ਕੇ ਠੀਕ ਹੈ ਓਏ ਇਹ ਕਿੱਥੋਂ ਆ ਗਿਆ ਬਕਵਾਸ ਬੰਦ ਕਰੋ ਏ ਫੜ ਕੇ ਇਹਨੂੰ ਕੱਢੋ ਬਾਹਰ ਜਨਮ ਮਰਨ ਦੇ ਕੀਤੇ ਹੋਏ ਵਾਅਦੇ ਸਾਰੇ ਭੁੱਲ ਗਈ ਓਏ ਬਕਵਾਸ ਬੰਦ ਕਰੋ ਕੁੱਤਿਆ ਐ ਕਿਵੇਂ ਬੰਦ ਕਰਾਂ ਮੈਂ ਤਾਂ ਸਾਰੇ ਪਿੰਡ 'ਚ ਰੌਲਾ ਪਾ ਦੂੰ ਯਾਰ ਮੇਰੀ ਗੱਲ ਤਾਂ ਸੁਣ ਵੀਰ ਬਣ ਕੇ ਹਲੋ ਹਲੋ ਤੂੰ ਤਾਂ ਮੇਰੀ ਗੱਲ ਸਮਝਦੀ ਹੈ ਯਾਰ ਮੈਂ ਇਸ਼ਕ ਕੀਤਾ ਸਵੀਟੀ ਨੂੰ ਔਰ ਰੋੜੇ ਗੁੱਡਣਾ ਭਾਜੀ ਇਹ ਨਹੀਂ ਫੜਿਆ ਜਾਣਾ ਪਰਸੋਂ ਤੱਕ ਤੁਹਾਡੇ ਤੋਂ ਹੈਲੋ ਉੱਧਰ ਗਿਆ ਸ਼ਿਕਾਰ ਤੇਰਾ ਤੇਰਾ ਬੇੜਾ ਤਾਰ ਗਿਆ ਤੇਰਾ ਐ ਕਿਵੇਂ ਮੈਂ ਤਾਂ ਕੱਲੇ ਕੱਲੇ ਨੂੰ ਦੱਸੂ ਆ ਜਾ ਅੱਜ ਨਹੀਂ ਛੱਡਦੇ ਤੈਨੂੰ ਸੁਣੋ ਪਿੰਡ ਵਾਲਿਓ ਅਸਲੀ ਜਸਪਾਲ ਪਟਵਾਰੀ ਮੈਂ ਆ
ਸਵੀਟੀ ਸਵੀਟੀ ਮੈਨੂੰ ਪਿਆਰ ਕਰਦੀ ਸੀ ਤੇ ਜ਼ਹਿਰ ਵੀ ਮੇਰੇ ਕਰਕੇ ਖਾਦਾ ਸੀ ਉਹਨੇ ਓਏ ਮੁੰਡਿਆ ਲਾ ਗਾਨੇ ਦੀ ਪੁੜਪੁੜੀ ਤੇ ਓਏ ਬੇਵਕੂਫਾ ਇਹ ਗਿੱਟੇ ਨੇ ਪੁੜਪੁੜੀ ਆ ਹੁੰਦੀ ਹੈ ਓ ਪੁੜਪੁੜੀ ਚ ਨਾ ਮਾਰੀ ਨਹੀਂ ਪੁੜਪੁੜੀ ਓ ਤੂਫਾਨ ਨੂੰ ਰੱਖ ਆ ਨਹੀਂ ਹੀਰੋ ਇਹਨੂੰ ਨਾ ਮਾਰੋ ਹੈ ਮੇਰੀ ਭੈਣ ਦੀ ਆਵਾਜ਼ ਵਾਪਸ ਆ ਗਈ ਦੇਖਿਆ ਸੱਚੇ ਪਿਆਰ ਚ ਕਿੰਨੀ ਸ਼ਕਤੀ ਹੁੰਦੀ ਹੈ ਸ਼ਕਤੀ ਥੋੜੀ ਜੀ ਕੱਟ ਕਰ ਮੇਰਾ ਸਾਹ ਰੁਕ ਗਿਆ ਮੈਂ ਮਰ ਜਾਣਾ ਸਵੀਟੀ ਤੇਰਾ ਵਿਆਹ ਇਸ ਬਾਂਦਰ ਨਾਲ ਨਹੀਂ ਹੋ ਸਕਦਾ ਤੇਰਾ ਵਿਆਹ ਹੋਏਗਾ ਇਸ ਮੁੰਡੇ ਨਾਲ ਬਸ ਮੇਰਾ ਵਿਆਹ ਜਸਪਾਲ ਨਾਲ ਹੀ ਹੋਊਗਾ ਦੇਖ ਲੈ ਜੈਲੇ ਬਦਮਾਸ਼ ਮੈਨੂੰ ਮੇਰੀ ਗੱਲ ਇੱਧਰ ਵੀ ਬਣਦੀ ਦੀਂਦੀ ਹੈ ਮੈਂ ਤੇਰੀ ਗੱਲ ਨਹੀਂ ਕੀਤੀ ਮੈਂ ਤਾਂ ਉਸ ਜਸਪਾਲ ਦੀ ਗੱਲ ਕੀਤੀ ਹੈ ਬਕਵਾਸ ਬੰਦ ਕਰ ਕੁੜੀਏ ਇਹਨੂੰ ਸਮਝਾਓ ਸਰਦਾਰ ਸਾਹਿਬ ਕੀ ਗੱਲਾਂ ਕਰ ਰਹੀ ਹੈ ਤੂੰ ਚੁੱਪ ਕਰ ਕੁੜੀਏ ਜੇ ਮੇਰੀ ਭੈਣ ਦਾ ਪ੍ਰਾਹੁਣਾ ਨਹੀਂ ਬਣੇਗਾ ਨਾ ਤਾਂ ਫੇਰ ਇਹ ਕਿਸੇ ਦੀ ਭੈਣ ਦਾ ਪ੍ਰਾਹੁਣਾ ਨਹੀਂ ਬਣ ਸਕਦਾ ਸਵੀਟੀ ਓਏ ਉਹ ਤੇਰੀ ਤੂੰ ਝਪੱਟਾ ਵੀ ਮਾਰਦਾ ਹੈ ਗੰਨਾ ਉੱਪਰ ਕਰੋ ਓਏ ਕਰੋ ਕਰੋ ਖਾਲੀ ਇਹਨਾਂ ਨੂੰ ਖਾਲੀ ਕਰੋ ਹਰਮਨ ਸਮਝਾਓ ਇਹਨੂੰ ਹੁਣੇ ਮੇਰੇ ਨਾਲ ਖੜੀ ਆ ਹੁਣ ਪਾਸੇ ਪਲਟਾ ਦੋ ਜਸਪਾਲ ਵੀਰ ਐਡਾ ਤੱਤਾ ਨਾ ਹੋ ਇੱਧਰ ਗਰੀਬ ਠੰਡਾ ਹੋ ਜਾਣਾ ਖੋਲ ਸਨੀ ਨੂੰ ਨਹੀਂ ਪਰ ਮੈਨੂੰ ਪਤਾ ਤੁਹਾਡੇ ਜਾਲੇ ਫੁੱਫੜ ਦੀ ਪੁੜਪੜੀ ਕਿੱਥੇ ਆ ਉਹ ਤੂੰ ਸਾਡਾ ਫੁੱਫੜ ਲੱਗਦਾ ਹੈ ਤਾਂ ਇਹ ਕਦੇ ਦੱਸੇ ਹੀ ਨਹੀਂ ਮੇਰੇ ਯਾਰ ਉਹ ਬੇਵਕੂਫੋ ਮੈਂ ਤੁਹਾਡਾ ਭਰਾ ਫੁੱਫੜ ਨਹੀਂ ਉਹ ਅਫਸਰਾ ਕਿ ਉਹ ਇਹਨਾਂ ਬੁੱਗਾਂ ਨੂੰ ਗਲਤ ਫਹਿਮੀ ਪਾਉਣਾ ਹੈ ਇਹਨਾਂ ਨੇ ਸਾਰੀ ਉਮਰ ਮੈਨੂੰ ਫੁੱਫੜ ਕਹੀ ਜਾਣਾ ਬੰਦਿਆਂ ਨੂੰ ਖੜ ਹਾਂ ਗੱਲ ਸੁਣ ਲਓ ਜਿੰਨੇ ਆ ਮੌਂਟੀ ਨੌਟੀ ਸਵੀਟੀ ਟੂਟੀ ਹੈਗੇ ਹੋ ਤੁਸੀਂ ਹਰਮਨ ਦਾ ਵਿਆਹ ਹੋਊਗਾ ਮੇਰੇ ਨਾਲ ਜੀ ਚ ਹਿੰਮਤ ਆ ਨਾ ਰੋਕ ਲਓ ਫਿਰ ਡਿੰਗ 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 ਇਹਦੇ ਵਿੱਚ ਇੱਕੋ ਗੋਲੀ ਸੀ ਇਹਦੇ ਵਿੱਚ ਇੱਕੋ ਗੋਲੀ ਸੀ ਇਹਦੇ ਵਿੱਚ ਇੱਕੋ ਗੋਲੀ ਸੀ ਬੱਲੇ ਉਹ ਤੁਹਾਡੇ ਮਲੰਗਾਂ ਦੇ ਮਲੰਗ ਕਿਹਨੂੰ ਕਹਿਣਾ ਮੇਰੇ ਤੇ ਇਤਬਾਰ ਕਰਦਾ ਮੈਂ ਤਾਂ ਝੂਠ ਵੀ ਬੋਲਦਾ ਹੁੰਦਾ ਓਏ ਤੇਰੀ ਇੱਕ ਮਿੰਟ ਇੱਕ ਮਿੰਟ ਚੱਲਾ ਬਾਈ ਤੂੰ ਚਿੱਤਰ ਖਾਈ ਜਾਣਾ ਯਾਰ ਤੈਨੂੰ ਕਿਹਾ ਨਾ ਮੇਰੇ ਕੋਲ ਪਿਸਤੌਲ ਆ ਜਦ ਮੈਨੂੰ ਮਾਰ ਕੇ ਘੜੀਸੂਗਾ ਫੇਰ ਦੇਗਾ ਬਾਈ ਗੱਲ ਠੀਕ ਆ ਆ ਚੱਕ ਆ ਜਾ ਬਾਈ ਛੰਡ ਤੇਰੀ ਚੱਲ ਤੂੰ ਆ ਜਾ ਜੱਲੇ ਬਾਈ ਹੁਣ ਗੱਲਾਂ ਹੀ ਇੰਜ ਨਾ ਪੈ ਸਿੱਧਾ ਛਾਤੀ 'ਚ ਠੋਕੇ ਦੇ ਰੁਕ ਜਾ ਜੱਲਿਆ ਕਸ਼ਮੀਰੋ ਤੂੰ ਇੰਨੇ ਸਾਲਾਂ ਬਾਅਦ ਦਰਸ਼ਨ ਹੋਏ ਨੇ ਮੈਂ ਇਸ ਪਿੰਡ ਆਉਂਦੀ ਰਹਿੰਦੀ ਹਾਂ ਇਸ ਪਿੰਡ ਦੇ ਹਕੀਮ ਕੋਲ ਇਹਨਾਂ ਦੀ ਦਵਾਈ ਲੈਣ ਪਰ ਤੂੰ ਆਪਣੀਆਂ ਬਦਮਾਸ਼ੀਆਂ ਨੇ ਛੱਡੀਆਂ ਆੜਿਆ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਗੁਜ਼ਾਰਤੀ ਕਸ਼ਮੀਰੋ ਅਗਰ ਮੈਂ ਸ਼ਰੀਫ ਵੀ ਬਣਦਾ ਤਾਂ ਕਿਹਦੇ ਲਈ ਬਣਦਾ ਤੇਰੇ ਬਾਪੂ ਨੇ ਤੇਰਾ ਵਿਆਹ ਇਹਦੇ ਨਾਲ ਕਰ ਦਿੱਤਾ ਸੀ ਬਿਮਾਰ ਰਹਿਣਾ ਕਿੰਨੀ ਕੁ ਦੇਰ ਹੋਰ ਜੀਏਗਾ ਵੇਖੋ ਮੈਂ ਤੇਰੇ ਨਾਲ ਗੱਲ ਕਰਨਾ ਦੱਸ ਮੈਂ ਚਾਹੁੰਦੀ ਹਾਂ ਉਹ ਕੁਛ ਇਹਦੇ ਨਾਲ ਨਾ ਹੋਵੇ ਜੋ ਕੁਛ ਮੇਰੇ ਨਾਲ ਹੋਇਆ ਇਹਦਾ ਵਿਆਹ ਉਹੀ ਮੁੰਡੇ ਨਾਲ ਹੋਵੇ ਜਿਹਨੂੰ ਇਹ ਪਿਆਰ ਕਰਦੀ ਹੈ ਤੂੰ ਮੇਰੀ ਗੱਲ ਮੰਨੇਗਾ ਨਾ ਕਸ਼ਮੀਰੋ ਤੇਰੇ ਮੂੰਹ ਚੋਂ ਨਿਕਲੇ ਹੋਏ ਹਰ ਬੋਲ ਨੂੰ ਮੈਂ ਪਵਾਇਆ ਪਸਤੌਲ ਸਿੱਟਦੀ ਹੁਣ ਤਾਂ ਕੁਛ ਹੈ ਓਏ ਮੈਨੂੰ ਚਲਾਉਣ ਨਹੀਂ ਆਉਂਦੀ ਦੇਖ ਲਓ ਪਰੇ ਹਟ
मैं किसी होर नाल ब्याह नहीं होण दिंदा। इहदी गिरधारी तां हुण मेरे नाल ही चढ़ू। ओ पटवारिया, मैनूं लगदा तेरा इंतकाल ना चढ़ जाए किते। मुड़िया हुण कि हरमन कोलों रखड़ी बना के मुड़ना ही। मास्टर ਜਿਵੇਂ ਦੇ ਇੱਥੇ ਹਾਲਾਤ ਚੱਲ ਰਿਹਾ, ਮੈਨੂੰ ਪੂਰਾ ਭਰੋਸਾ ਨਹੀਂ ਵੀ ਇਹਦੇ 'ਚ ਗੋਲੀ ਵੀ ਹੈ ਕੋਈ। ਨਹੀਂ ਅੱਜ ਤੈਨੂੰ ਠੋਕ ਦਿੰਦਾ ਮੈਂ। ਮੇਰੇ ਤੇ ਕਾਹਨੂੰ ਗੋਲੀ ਖਰਾਬ ਕਰਨ ਡਿਆ? ਮੈਂ ਤੇ 20 ਮਿੰਟ ਪਹਿਲਾਂ ਬੇਇੱਜ਼ਤੀ ਨਾਲ ਹੀ ਮਰ ਗਿਆ। ਢੀਠ ਹੋਇਆ ਰੋਟੀ ਖਾਣ ਡਿਆ ਮੈਂ। ਰੋਟੀ ਸਵਾਦ ਹੀ ਆ ਜਾ। ਮੈਂ ਮਾਰ ਦੂੰ ਤੈਨੂੰ। ਇਹਦਾ ਲੌਕ ਖੋਲ ਲੈ। ਕਿੱਥੋਂ ਖੁੱਲੂ? ਮੈਂ ਦੱਸਣਾ ਤੈਨੂੰ। ਓ ਯਾਰ ਇੱਧਰ ਫੜਾ ਇਹਦਾ ਲੌਕ ਨਾ। ਜਿਨ੍ਹਾਂ ਦੀ ਹੈਗੀ ਆਪੇ ਖੋਲ ਲੈਣਗੇ। ਲਓ ਜੀ ਤੁਹਾਡੀ ਅਮਾਨਤ ਹੈ ਜੀ। ਚਲੋ ਆਪਾਂ ਚੱਲੀਏ। ਮਾਸਟਰ ਕੀ ਕਰ ਰਿਹਾ ਤੂੰ ਯਾਰ? ਉਹ ਯਾਰ ਦੋਵੇਂ ਬਰੰਗ ਮੋੜਨ ਲੱਗੇ ਆ। ਉਸ ਹਿਸਾਬ ਨਾਲ ਵੀ ਆਪਾਂ ਸਾਂਡੂ ਹੀ ਹੋਏ। ਆ ਜਾ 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 ਹਰਮਨ। ਦੱਸ ਸ਼ਾਮ ਨੂੰ ਲਾਉਣੀ ਕਿਹੜੀ? ਲੈ ਦੱਸ, ਬੇਈਮਾਨ ਬੰਦੇ ਦੀ ਤਾਂ ਠੁੱਕ ਵੀ ਬਨਾਉਟੀ ਹੁੰਦੀ ਹੈ। ਅਸਲੀ ਠੁੱਕ ਤਾਂ ਇਮਾਨਦਾਰ ਬੰਦੇ ਦੀ ਹੁੰਦੀ ਹੈ, ਜਿਹਨੂੰ ਬੰਦਾ ਹੱਥ ਮਿਲਾ ਕੇ ਜੱਫੀ ਪਾਉਂਦਾ। ਜਿਉਂਦੇ ਰਹੋ ਮੇਰੇ ਬੱਚਿਓ। ਮਾਸਟਰ ਨਹੀਂ ਸਾਡੇ ਹੱਥਾਂ ਚ ਖੋ ਕੇ ਲੈ ਗਿਆ ਓਏ। ਇਹਨੂੰ ਕਹਿੰਦੇ ਆ ਲਿਖੀਆਂ ਲੇਖਦੀਆਂ। ਆਪਾਂ ਸ਼ਗਨ ਪਾਉਣ ਦੇ ਭੱਜ ਨੂੰ ਚੱਲੀਏ, ਵੇਖ ਕੇ ਆਈਏ। ਨਾ ਨਾ ਬਾਈ, ਆਪਣੇ ਤਾਂ ਦਿਲ ਚ ਭਾਂਬੜ ਮੱਚ ਰਹੇ ਨੇ। ਮੈਥੋਂ ਸ਼ਗਨ ਨੀ ਪੈਣਾ, ਮੈਂ ਤਾਂ ਕਲੇਸ਼ ਹੀ ਪਾਉ। ਉਤੋਂ ਪਤੰਦਰ ਉਹ ਅਫਸਰ, ਪਤੰਦਰ ਨੇ ਐਡੀਆਂ ਐਡੀਆਂ ਗਜ ਗਜ ਦੀਆਂ ਮੁੱਛਾਂ ਰੱਖ ਛੱਡੀਆਂ। ਉਹਨੂੰ ਪੁੱਛਣ ਵਾਲਾ ਹੋਵੇ ਵੀ ਐਡੀਆਂ ਮੁੱਛਾਂ ਰੱਖੀਆਂ, ਤੂੰ ਤਾਂ ਡੋਲੂ ਟੰਗਣਿਆ। ਵੈਸੇ ਤੈਨੂੰ ਇੱਕ ਗੱਲ ਦੱਸਾਂ, ਉਹ ਅਫਸਰ ਹੈ ਬੜਾ ਅਵੈੜਾ, ਅੜਬ ਬੜਾ। ਆਪਣੀ ਹਰਮਨ ਨਾ ਉਹਨੇ 6 ਮਹੀਨੇ ਤੋਂ ਵੱਧ ਨੀ ਕੱਟਣੇ। ਸੱਚੀ ਇਹ ਤਲਾਕ ਹੋਣਾ ਤੇ ਵੱਟਦਾ ਹੀ ਪਿਆ ਸਮਝ ਤੂੰ। ਕਿਆ ਬਾਤ ਹੈ! ਹੁਣ ਵੇਖਣ ਵਾਲੀ ਗੱਲ ਇਹ ਹੈ, ਕਿਹੜੀ? ਬਈ ਤਲਾਕ ਤੋਂ ਬਾਅਦ ਆਪਣੀ ਹਰਮਨ ਹਰਮਨ ਪਿਆਰੀ ਮਾਸਟਰੀ ਬਣਦੀ ਆ ਕਿ ਪਟਵਾਰਨ ਬਣਦੀ ਆ।